एक ओंकार वाहिगुरु जी की फतेह। वाह श्री भगत जी की पातशाही दसवीं प्रथम भगत सिमर का गुरु नानक लिए त्याय फिर गुरु अंगद ते अमरदास रामदास हो सहाय अर्जन हर गोविंद नो सिमरो श्री हरि राय श्री हरि कृष्ण जी ते आया जिस ठाउ सब दुख जाए तेग बहादुर सिमरिया का नाम निधावे ताय सब थाई हो सहाय दसवें पातशाह श्री गुरु गोबिंद सिंह जी सब थाई हो सहाय दसां पातशाहियां दी जोत श्री गुरु ग्रंथ साहिब जी दे पाठ दीदार दा ध्यान धरके खालसा जी बोलो जी वाहिगुरु। पंजां प्यारिआं चौहां साहिबजादिआं चालिआं मुक्तिआं अठिआं जपिआं तपिआं जिन्हां नाम जपिआ वन छकिआ दीप चढ़ाई ते गवाई दे के अंडट कीता तिन्हां प्यारिआं सच्चिआरिआं दी कमाई दा ध्यान धरके खालसा जी बोलो जी वाहिगुरु। जिन्हां संगां संगड़िया ने धर्म हेत बन बन कटाए खोफिया लुआईया आर्या नाल चिरा गए सिखी केसां सौसां नाल निभाई धर्म नहीं हारिया गुरुद्वारां दी सेवा लई कुर्बानियां कीतियां तिन्हां प्यारां सच्चिआरिआं दी कमाई दा ध्यान धरके खालसा जी बोलो जी वाहिगुरु। पंजां तख्तां सरबत गुरुद्वारां दा ध्यान धरके खालसा जी बोलो जी वाहिगुरु। प्रीतमय सरबत खालसा जी की अरदास है जी सरबत खालसा जी को वाहिगुरु। वाहिगुरु चितावै चितावन का सत्कार सरब चुकोवै ज्यों ज्यों खालसा जी साहब दाता रक्षा रहा दे तिख फतेह वीर की पैज पंथ की जीत साहब जी साहे खालसा जी के बोल बाला बोलो जी वाहिगुरु। सिखा नु सिखी दान रह दान विवेक दान विसा दान भरोसा दान दाना सिर दान नाम दान श्री अमृतसर जी दर्शनान चौकियां चंडे बुंगे जुगो जुग अटल धर्म का जयकार खालसा जी के बोल बाला बोलो जी वाहिगुरु। ਸਿੱਖਾਂ ਦਾ ਮਨ ਨਿਵਾਮ ਉੱਚੀ ਪਤਕਾਰ ਰੱਖਾ ਵਾਹਿਗੁਰੂ ਹੇ ਨਿਮਾਣਿਆਂ ਦੇ ਮਾਣ ਸੱਚੇ ਪਿਤਾ ਵਾਹਿਗੁਰੂ ਆਪ ਦੇ ਹਜ਼ੂਰ ਪ੍ਰਕਾਸ਼ ਸਾਹਿਬ ਦੀ ਅਰਦਾਸ ਹੈ ਜੀ ਅੱਖਰ ਵਾਦਾ ਕਾਟਾ ਭੁੱਲ ਚੁੱਕ ਮਾਫ਼ ਕਰਨੇ ਸਰਬਤ ਦੇ ਕਾਰਜ ਰਾਸ ਕਰਨੇ ਗੁਰੂ ਮਹਾਰਾਜ ਗੁਰਦੁਆਰਾ ਟ੍ਰੈਜ਼ਰ ਕੋਸਟ ਫਲਾਡਾ ਦੀ ਸਾਰੀ ਸੰਗਤ ਦੀ ਹਾਜ਼ਰੀ ਕਬੂਲ ਕਰਨਾ ਸੰਗਤ ਨੂੰ ਗੁਰਦੁਆਰਾ ਸਾਹਿਬ ਬਣਾਉਣ ਦੇ ਵਿੱਚ ਸਹਾਇਤਾ ਕਰਨਾ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਕਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਏਕ ਓਂਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸਭੰਗ ਪ੍ਰਸਾਦਿ ਜਪਾ ਸਚੁ ਜੁਗਾ ਸਚੁ ਹੈ ਵੀ ਸਚੁ ਨਾਨਕ ਹੋਸੀ ਵੀ ਸੱਚ ਸਤਨਾਮ ਸ੍ਰੀ ਵਾਹਿਗੁਰੂ ਅੰਗ ਨੰਬਰ 611 ਸੋਰਠ ਮਹੱਲਾ ਪੰਜਵਾਂ ਘਰ ਦੂਜਾ ਚੌਪਦੇ ਏਕ ਓਂਕਾਰ ਸਤਿਗੁਰ ਪ੍ਰਸਾਦ ਏਕ ਪਿਤਾ ਏਕ ਸਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਸੁਣਮੀ ਤਾ ਜਿਉ ਹਮਾਰਾ ਬਲ ਬਲ ਜਾਸੀ ਹਰ दर्शन देव दिखाई सुन मीता तूरी को बल जाई ए मन तेरा भाई राव पामलो अमल मल तोवा ए मन तैकू देसा सुन मीता हम तेरी शरणाई आया प्रग मिलो देव उपदेशा मन की जय शरण पुरी जय करे सो भला मनाइया सुन मीता जियो पिंड सब तन हर पीजा प्यो दर्शन हर जियो पाइय प्यो अनुग्रह प्रसाद संतन क्या हर नामा है मीठा जन नानक को गुरु कृपा तारी सब अकल निरंजन डीठा प्यो अनुग्रह प्रसाद संतन क्या हर नामा है मीठा जन नानक को कृपा तारी सब अकल निरंजन दीठा। सोरठ महला पंजवा कर दूजा चौपदे एक ओंकार सतगुरु प्रसाद एक पिता एक सके हम बारक तू मेरा गुरहाई सुन मीता जियो हमारा बल बल जासी हर दर्शन देव दिखाई ਸੁਰਟ ਮਹੱਲਾ ਪੰਜਵਾਂ ਘਰ ਦੂਜਾ ਚੌਪਦੇ ਏਕ ਓਂਕਾਰ ਸਤਿਗੁਰ ਪ੍ਰਸਾਦ
एक पिता एक उसके हम बारक तू मेरा गुरहाई। सुन मीता जियो हमारा बल बल जासी हर दर्शन देव दिखाई। अंग नंबर 611। हे मित्र साडा इको ही प्रभु पिता है असी इको प्रभु पिता दे बच्चे हाँ फिर तू मेरा गुर भाई भी है। तेनु परमात्मा दा दर्शन करा दे मेरी जिन तेथों मुड़ मुड़ सदके जाया करेगी। सुन मीता तुरी को बल जाई ये मन तेरा काय रहाओ। हे मित्र मेरी बेनती सुन मैं तेरे चरणा दी धूड़ तो कुर्बान जांदा हाँ। हे भरा मैं अपना ये मन तेरा आज्ञाकार बनाण नू तैयार हाँ रहाओ। पाम लोवा मलमल तोवा ए मन तै कु देसा। सुन मीता हूँ तेरी शरणाई आया प्रभ मिलो देओ उपदेसा। हे मित्र मैं तेरे दोवें पैर मलांगा इन्हां नू मल मल के धोवांगा। मैं अपना ये मन तेरे हवाले कर दियांगा। हे मित्र मेरी बिन सुन तेरी थी मेरी बेनती सुन मैं तेरी शरण आया हाँ। मैनु अजिहा उपदेश दे कि मैं प्रभु नु मिल सका। आना कीजे शरण परीजे करे सो भला मनाइया। सुन मीता जियो पिंड सब तन अर्पीजे इउं दर्शन हर जियो पाईए। हे मित्र सुन किसे किस्म दा अहंकार नहीं करना चाहिदा प्रभु दी शरण ते रहना चाहिदा है। जो कुछ परमात्मा कर रहा है उसनों भला करके मनना चाहिदा है। ये जिंद ते ये शरीर सब कुछ उसकी भेंट कर देना चाहिदा है। इस तरह परमात्मा नो लभ लाइदा है। प्यो अनुग्रह प्रसाद संतन क्या हर नामा है मीठा। जन नानक को गुर कृपा तारी सब अकल निरंजन डिठा। हे मित्र संत जनां दी कृपा नाल जिस मनुख उते प्रभु दी मेहर होवे उसनु परमात्मा दा नाम प्यारा लगन लग पैंदा है। हे मित्र दास नानक उते गुरु ने कृपा की थी तां नानक नु हर थां ओ प्रभु दिसन लग पिया। जिस दी कोई खास कुल नहीं ते जो माया दे प्रभाव तो परे है। वाहिगुरु जी का खालसा वाहिगुरु जी की फतेह। अंग नंबर 143 सहज पाठ। रामे श्री वाहेगुरु जी। करो करो शुरू। वाहेगुरु जी का खालसा वाहेगुरु जी की फतेह। महला पहला वेख ज मिठा कटिया कट कुट बता पाए। कुंडा अंदर रख कै दीन समल सजाए। रस कस कटर पाई तपै तै ललाए। बीसो भोग संभालिया दिचै अख जलाए। नानक मिठै पतरिया है वेखो लोखा आए। हे भाई वेख के गन्ना वड्डी दा है। छिल छिल के रस्सी पा के बन लईदा है। छिल छिल के रस्सी पा के बन लईदा है भाव परियां बन लईदियां हन। फिर वेलने विच लट्ठा विच रख के पलवान भाव जिमीदार इस नूं मानो सजा दिंदे हन भाव पीटदे हन। सारी रोह कड़ाहे विच पा लईदी है। अग दे सेक नाल ही रहो कड़दी है ते मानो विलकदी है। गन्ने दा ओ फोग चूरा भी सांभ लईदा है ते सुका के कड़ाहे हेठ अग विच साड़ देईदा है। हे नानक आख हे लोको आके गन्ने दा हाल वेखो। मिठे दे कारण माया दी मिठास ते मोह दे कारण गन्ने वांग इयों ही खुआर होईदा है। पावड़ी एक ना मरण ना जित आस कनेरिया। मर मर जमे नेतक सैना केरिया। आपन मन चित कहन चंगेरिया। जमरा जय नित नित मन मुख हेरिया। मन मुख लूण हराम क्या ना जानिया। बदे करन सलाम खसम ना पाणिया। सच मिले मुख नाम साहेब पावसी। करसन तख्त सलाम लिख्या पावसी।
ਕਈ ਬੰਦੇ ਦੁਨੀਆ ਦੀਆਂ ਬੜੀਆਂ ਆਸਾਂ ਮਨ ਵਿੱਚ ਬਣਾਉਂਦੇ ਰਹਿੰਦੇ ਹਨ। ਮੌਤ ਦਾ ਖਿਆਲ ਉਹਨਾਂ ਦੇ ਚਿੱਤ ਵਿੱਚ ਨਹੀਂ ਆਉਂਦਾ। ਉਹ ਨਿਤ ਜੰਮਦੇ ਮਰਦੇ ਹਨ, ਭਾਵ ਹਰ ਵੇਲੇ ਸਹੱਸਿਆਂ ਵਿੱਚ ਦੁਖੀ ਹੁੰਦੇ ਹਨ। ਕਦੇ ਘੜੀ ਸੁਖਾਲੇ ਤੇ ਫਿਰ ਦੁਖੀ ਦੇ ਦੁਖੀ। ਕਿਸੇ ਦੇ ਵੀ ਉਹ ਕਦੇ ਯਾਰ ਨਹੀਂ ਬਣਦੇ। ਉਹ ਲੋਕ ਆਪਣੇ ਮਨ ਵਿੱਚ ਚਿੱਤ ਵਿੱਚ ਆਪਣੇ ਆਪ ਨੂੰ ਚੰਗਾ ਆਖਦੇ ਹਨ, ਪਰ ਉਹਨਾਂ ਮਨਮੁਖਾਂ ਨੂੰ ਸਦਾ ਹੀ ਜਮਰਾਜ ਵੇਖਦਾ ਰਹਿੰਦਾ ਹੈ। ਭਾਵ ਸਮਝਦੇ ਤਾਂ ਆਪਣੇ ਆਪ ਨੂੰ ਨੇਕ ਹਨ, ਪਰ ਕਰਤੂਤਾਂ ਦੇ ਉਹ ਜਿਨ੍ਹਾਂ ਕਰਕੇ ਜਮਾਂ ਦੇ ਵਸ ਪੈਂਦੇ ਹਨ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਲੂਣ ਹਰਾਮੀ ਬੰਦੇ ਪਰਮਾਤਮਾ ਦੇ ਕੀਤੇ ਉਪਕਾਰ ਦੀ ਸਾਰ ਨਹੀਂ ਜਾਣਦੇ। ਬੱਧੇ ਰੁੱਧੇ ਹੀ ਉਸਨੂੰ ਸਲਾਮਾ ਕਰਦੇ ਹਨ। ਇਸ ਤਰ੍ਹਾਂ ਉਸ ਖਸਮ ਨੂੰ ਪਿਆਰੇ ਨਹੀਂ ਲੱਗ ਸਕਦੇ। ਜਿਸ ਮਨੁੱਖ ਨੂੰ ਰੱਬ ਮਿਲ ਪਿਆ, ਉਸਦੇ ਮੂੰਹ ਵਿੱਚ ਰੱਬ ਦਾ ਨਾਮ ਹੈ। ਉਹ ਰੱਬ ਖਸਮ ਨੂੰ ਪਿਆਰਾ ਲੱਗਦਾ ਹੈ। ਉਸ ਨੂੰ ਤਖਤ ਉੱਤੇ ਬੈਠੇ ਨੂੰ ਸਾਰੇ ਲੋਕ ਸਲਾਮ ਕਰਦੇ ਹਨ। ਤਰੋ ਰੱਬ ਵੱਲੋਂ ਲਿਖੇ ਇਸ ਲੇਖ ਦੇ ਫਲ ਨੂੰ ਉਹ ਪ੍ਰਾਪਤ ਕਰਦਾ ਹੈ। ਸਲੋਕ ਮਹੱਲਾ ਪਹਿਲਾ ਸਲੋਕ। ਮਛੀ ਤਾਰੂ ਕਿਆ ਕਰੇ, ਪੰਖੀ ਕਿਆ ਆਕਾਸ, ਪੱਥਰ ਪਾਲਾ ਕਿਆ ਕਰੇ, ਦੂਸਰੇ ਕਿਆ ਕਰਵਾਸ। ਕੁੱਤੇ ਚੰਦਨ ਲਾਈਏ, ਬੀਸੋ ਕੁੱਤੀ ਤਾਤ, ਬੋਲਾ ਜੇ ਸਮਝਾਈਏ, ਪੜ੍ਹੀਏ ਸਿਮਰਤ ਪਾਠ। ਅੰਧਾ ਚਾਨਣ ਰੱਖੀਐ, ਦੀਵੇ ਬਲੇ ਪਚਾਸ, ਚੌਣੇ ਸੋਇ ਨਾ ਪਾਈਐ, ਚਣ ਚਣ ਖਾਵੇ ਕਾਸ। ਲੋਹਾ ਮਾਰੇ ਪਾਈਐ, ਹੋਏ ਕਪਾਸ, ਨਾਨਕ ਮੂਰਤੇ ਗੁਣ ਬੋਲੇ ਸਦਾ ਵਿਨਾਸ। ਤਾਰੂ ਬਾਣੀ ਮੱਛੀ ਨੂੰ ਕੀ ਕਰ ਸਕਦਾ ਹੈ? ਭਾਵੇਂ ਕਿਤਨਾ ਹੀ ਡੋਂਗਾ ਹੋਵੇ, ਮੱਛੀ ਨੂੰ ਪ੍ਰਵਾਹ ਨਹੀਂ। ਆਕਾਸ਼ ਪੰਛੀ ਨੂੰ ਕੀ ਕਰ ਸਕਦਾ ਹੈ? ਆਕਾਸ਼ ਕਿਤਨਾ ਹੀ ਖੁੱਲਾ ਹੋਵੇ, ਪੰਛੀ ਨੂੰ ਪ੍ਰਵਾਹ ਨਹੀਂ। ਪਾਣੀ ਆਪਣੀ ਡੂੰਘਾਈ ਦਾ ਤੇ ਆਕਾਸ਼ ਆਪਣੀ ਖੁੱਲਾਂ ਦਾ ਅਸਰ ਨਹੀਂ ਪਾ ਸਕਦਾ, ਪਰ ਪਾਲਾ ਕੱਕਰ ਪੱਥਰ ਉੱਤੇ ਅਸਰ ਨਹੀਂ ਪਾ ਸਕਦਾ। ਘਰ ਦੇ ਵਸੇਬੇ ਦਾ ਅਸਰ ਉਸਰੇ ਹੀਜੜੇ ਉੱਤੇ ਨਹੀਂ ਪੈਂਦਾ। ਜੇ ਕੁੱਤੇ ਨੂੰ ਚੰਦਨ ਵੀ ਲਾ ਦੇਈਏ ਤਾਂ ਵੀ ਉਸਦਾ ਅਸਲਾ ਕੁੱਤਿਆਂ ਵਾਲਾ ਹੀ ਰਹਿੰਦਾ ਹੈ। ਬੋਲੇ ਮਨੁੱਖ ਨੂੰ ਜੇ ਮੱਥਾ ਦੇਈਏ ਤੇ ਸਿਮਰਤੀਆਂ ਦੇ ਪਾਠ ਉਸਦੇ ਕੋਲ ਕਰੀਏ, ਉਹ ਸੁਣ ਤਾਂ ਸੁਣ ਹੀ ਨਹੀਂ ਸਕਦਾ। ਅੰਨੇ ਮਨੁੱਖ ਨੂੰ ਚਾਨਣ ਵਿੱਚ ਰੱਖ ਜਾਈਏ, ਉਸਦੇ ਪਾਸ ਭਾਵੇਂ 50 ਦੀਵੇ ਪਏ ਬਾਲਣ, ਉਸਨੂੰ ਕੁਝ ਨਹੀਂ ਪਸੰਦ। ਚੁਗਣ ਗਏ ਪਸ਼ੂਆਂ ਦੇ ਵਾਗ ਅੱਗੇ ਜੇ ਸੋਨਾ ਖਿਲਾਰ ਦੇਈਏ ਤਾਂ ਵੀ ਉਹ ਕਾਲ ਚੁੱਕ ਚੁੱਕ ਕੇ ਹੀ ਖਾਏਗਾ। ਉਹ ਸੋਨੇ ਦੀ ਉਸ ਨੂੰ ਕਦਰ ਨਹੀਂ ਪੈ ਸਕਦੀ। ਲੋਹੇ ਦਾ ਕੁਸਤਾ ਕਰ ਦਈਏ ਤਾਂ ਵੀ ਢੰਗ ਕੇ ਉਹ ਕਪਾਹ ਵਰਗਾ ਨਰਮਾ ਨਹੀਂ ਬਣ ਸਕਦਾ। ਕਿ ਨਾਨਕ, ਇਹੀ ਖੋਹ ਮੂਰਖ ਦੀਆਂ ਹਨ। ਇਤਨੀ ਮਤ ਦਿਓ, ਉਹ ਜਦੋਂ ਵੀ ਬੋਲਦਾ ਹੈ ਸਦਾ ਉਹੀ ਬੋਲਦਾ ਹੈ ਜਿਸ ਨਾਲ ਕਿਸੇ ਦਾ ਨੁਕਸਾਨ ਹੀ ਹੋਵੇ। ਮਹੱਲਾ ਪਹਿਲਾ। ਪੈਹਾ ਕੰਚਨ ਟੁੱਟੈ ਸਾਰਿਆ, ਅਗਨੀ ਗੰਢ ਪਾਏ ਲੋਹਾਰ, ਗੋਰੀ ਸੇਤੀ ਟੁੱਟੈ ਪਾਤਾਰ, ਪੁੱਤੀ ਗੰਢ ਪਵੇ ਸੰਸਾਰ। ਰਾਜਾ ਮੰਗੈ ਜਿੱਤੈ ਗੰਢ ਪਾਏ, ਭੁਖਿਆ ਗੰਢ ਪਵੇ ਜੈ ਖਾਏ। ਕਾਲਾ ਕੰਢ ਨਦੀਆ ਮੀਹ ਚੋਰ, ਗੰਢ ਪ੍ਰੀਤੀ ਮਿੱਠੇ ਬੋਲ। ਬੇਦਾ ਗੰਢ ਬੋਲੇ ਸੱਚ ਕੋਏ, ਮੋਇਆ ਗੰਢ ਦੇਖੀ ਸਤ ਹੋਏ। ਏਤ ਗੰਢ ਵਰਤੈ ਸੰਸਾਰ, ਮੂਰਖ ਗੰਢ ਪਵੈ ਮੋਹਿ ਮਤਾਰ। ਨਾਨਕ ਵਿਚਾਰ, ਸਿੱਧੀ ਗੰਢ ਪਵੈ ਦਰਬਾਰ। ਜੇ ਕਹਿਣ ਸੋਨਾ ਜਾਂ ਲੋਹਾ ਟੁੱਟ ਜਾਏ ਨਾਲ ਲੋਹਾਰ ਆਦਿਕ ਗੰਢਾ ਮਾਰ ਦਿੰਦਾ ਹੈ। ਜੇ ਵਹੁਟੀ ਨਾਲ ਖਸਮ ਨਾਰਾਜ਼ ਹੋ ਜਾਏ ਤਾਂ ਜਗਤ ਵਿੱਚ ਇਹਨਾਂ ਦਾ ਜੋੜ ਪੁੱਤਰਾਂ ਦੀ ਰਾਹੀਂ ਬਣਦਾ ਹੈ। ਰਾਜਾ ਪਰਜਾ ਪਾਸੋਂ ਮਾਮਲਾ ਮੰਗਦਾ ਹੈ, ਨਾ ਦਿੱਤਾ ਜਾਏ ਤਾਂ ਰਾਜਾ ਪਰਜਾ ਦੀ ਵਿਗੜਦੀ ਹੈ। ਮਾਮਲਾ ਦਿੱਤਿਆਂ ਰਾਜਾ ਪਰਜਾ ਦਾ ਮੇਲ ਬਣਦਾ ਹੈ। ਭੁੱਖ ਨਾਲ ਆਦਰ ਹੋਏ ਬੰਦੇ ਦਾ ਆਪਣੇ ਸਰੀਰ ਨਾਲ ਤਾਂ ਹੀ ਸੰਬੰਧ ਬਣਿਆ ਰਹਿੰਦਾ ਹੈ। ਜੇ ਉਹ ਰੋਟੀ ਖਾਏ
ਕਾਲਾਂ ਨੂੰ ਗੰਢ ਪੈਂਦੀ ਹੈ ਭਾਵ ਕਾਲ ਰੁਕ ਜਾਂਦੇ ਹਨ ਜੇ ਬਹੁਤੇ ਮੀਂਹ ਪੈ ਕੇ ਨਦੀਆਂ ਚੱਲਣ। ਮਿੱਠੇ ਬਚਨਾਂ ਨਾਲ ਪਿਆਰ ਦੀ ਗੰਢ ਪੈਂਦੀ ਹੈ ਭਾਵ ਪਿਆਰ ਪੱਕਾ ਹੁੰਦਾ ਹੈ। ਵੈਦ ਆਦਿਕ ਧਰਮ ਪੁਸਤਕਾਂ ਨਾਲ ਮਨੁੱਖ ਦਾ ਤਦੋਂ ਜੋੜ ਜੋੜਦਾ ਹੈ ਜੇ ਮਨੁੱਖ ਵਿੱਚ ਸੱਚੇ ਬੋਲੇ ਮੋਏ ਬੰਦਿਆਂ ਦਾ ਜਗਤ ਨਾਲ ਸੰਬੰਧ ਬਣਿਆ ਰਹਿੰਦਾ ਹੈ ਭਾਵ ਪਿੱਛੋਂ ਲੋਕ ਯਾਦ ਕਰਦੇ ਹਨ। ਜੇ ਮਨੁੱਖ ਭਲਾਈ ਤੇ ਦਾਨ ਕਰਦਾ ਹੈ ਸੋ ਇਸ ਤਰ੍ਹਾਂ ਸੰਬੰਧ ਨਾਲ ਜਗਤ ਦਾ ਵਿਹਾਰ ਚੱਲਦਾ ਹੈ। ਮੋਹ ਤੇ ਮਾਰ ਪਿਆ ਮੂਰਖ ਤੇ ਮੂਰਖਪੁਣੇ ਨੂੰ ਲੋਕ ਕਹਿੰਦੀ ਹੈ। ਨਾਨਕ ਇਹ ਵਿਚਾਰ ਦੀ ਗੱਲ ਦੱਸਦਾ ਹੈ ਕਿ ਪਰਮਾਤਮਾ ਦੀ ਸਿਰਫ ਸਲਾਹ ਦੇ ਰਾਹੀਂ ਪ੍ਰਭੂ ਦੇ ਦਰਬਾਰ ਵਿੱਚ ਆਦਰ ਪਿਆਰ ਦਾ ਜੋੜ ਜੁੜਦਾ ਹੈ। ਹੌਲੀ ਆਪੇ ਕੁਦਰਤ ਸਾਜ ਕਹਿ ਆਪੇ ਕਰੇ ਵਿਚਾਰ ਇੱਕ ਖੋਟੇ ਇੱਕ ਖਰੇ ਆਪੇ ਪਰਖਣ ਹਾਰ। ਖਰੇ ਖਜਾਨੇ ਪਾਈਐ ਖੋਟੇ ਸਟੀਐ ਬਾਹਰ ਵਾਰ। ਖੋਟੇ ਸੱਚੀ ਦਰਦ ਸੁਟੀਐ ਕਿਸ ਆਗੇ ਕਰੇ ਪੁਕਾਰ। ਸਤਿਗੁਰ ਪਿਛੈ ਪਜ ਪਵੇ ਇਹਾ ਕਰਨੀ ਸਾਰ। ਸਤਿਗੁਰ ਖੋਟਿਆ ਖਰੇ ਕਰ ਸ਼ਬਦ ਸਵਾਰਿਆ ਵਾਰ। ਸੱਚੀ ਦਰਗਹਿ ਮੰਨਿਐ ਗੁਰ ਕੈ ਪ੍ਰੇਮ ਪਿਆਰ। ਗੰਤ ਕਿਨਾ ਦੀ ਹੋ ਗਿਆ ਕਰੇ ਜ ਆਪ ਬਖਸੇ ਕਰਤਾਰ। ਪਰਮਾਤਮਾ ਆਪ ਹੀ ਦੁਨੀਆਂ ਪੈਦਾ ਕਰਕੇ ਆਪ ਹੀ ਇਸ ਦਾ ਧਿਆਨ ਰੱਖਦਾ ਹੈ ਪਰ ਇੱਥੇ ਕਈ ਜੁਗੇਲ ਖੋਟੇ ਹਨ ਭਾਵ ਮੁਕਤਾ ਦੇ ਮਾਪ ਹੋਏ ਹਨ ਤੇ ਕਈ ਸ਼ਾਹੀ ਸਿੱਕੇ ਵਾਂਗ ਖੜੇ ਹਨ। ਇਹਨਾਂ ਸਭਨਾਂ ਦੀ ਪਰਖ ਕਰਨ ਵਾਲਾ ਵੀ ਆਪ ਹੀ ਹੈ। ਕਿਰਪਾ ਆਦਿਕ ਵਾਂਗ ਖਰੇ ਬੰਦੇ ਪ੍ਰਭੂ ਦੇ ਖਜ਼ਾਨਿਆਂ ਵਿੱਚ ਪਾਏ ਜਾਂਦੇ ਹਨ ਭਾਵ ਜੀਵਨ ਉਹਨਾਂ ਦਾ ਜੀਵਨ ਪ੍ਰਵਾਨ ਹੁੰਦਾ ਹੈ ਤੇ ਖੋਟੇ ਬਾਹਰਲੇ ਪਾਸੇ ਸੁੱਟੇ ਜਾਂਦੇ ਹਨ। ਭਾਵ ਇਹ ਜੀ ਭਰਿਆਂ ਵਿੱਚ ਰਲ ਨਹੀਂ ਸਕਦੇ। ਸੱਚੀ ਦਰਗਾਹ ਵਿੱਚੋਂ ਇਹਨਾਂ ਨੂੰ ਧੱਕਾ ਮਿਲਦਾ ਹੈ। ਕੋਈ ਹੋਰ ਥਾਂ ਐਸਾ ਨਹੀਂ ਜਿੱਥੇ ਇਹ ਸਹਾਇਤਾ ਲਈ ਫਰਿਆਦ ਕਰ ਸਕਣ। ਇਹਨਾਂ ਹੌਲੇ ਜੀਵਨ ਵਾਲੇ ਜੀਵਾਂ ਲਈ ਸਭ ਤੋਂ ਚੰਗੀ ਕਰਨ ਵਾਲੀ ਗੱਲ ਇਹ ਦੱਸੀ ਹੈ ਕਿ ਸਤਿਗੁਰੂ ਦੀ ਸ਼ਰਨ ਜਾ ਪਿਆ। ਗੁਰੂ ਖੋਟਿਆਂ ਤੋਂ ਖਰੇ ਬਣਾ ਦਿੰਦਾ ਹੈ ਕਿਉਂਕਿ ਗੁਰੂ ਆਪਣੇ ਸ਼ਬਦ ਦੇ ਰਾਹੀਂ ਖਰੇ ਬਣਾਉਣ ਦੇ ਸਮਰੱਥ ਹੈ। ਫਿਰ ਉਹ ਸਤਿਗੁਰੂ ਦੇ ਬਖਸ਼ੇ ਪ੍ਰੇਮ ਦੇ ਕਾਰਨ ਪਰਮਾਤਮਾ ਦੀ ਦਰਗਾਹ ਵਿੱਚ ਆਦਰ ਪਾਉਂਦੇ ਹਨ ਤੇ ਜਿਨ੍ਹਾਂ ਨੂੰ ਕਰਤਾਰ ਨੇ ਆਪ ਬਖਸ਼ ਲਿਆ ਉਹਨਾਂ ਦੀ ਐਬ ਜੋਈ ਕਿਸੇ ਕੀ ਕਰਨੀ ਹੋਈ। ਸਲੋਕ ਮਹਲਾ ਪਹਿਲਾ ਹਰ ਹਮ ਜੇਰ ਜਿਮੀ ਦੁਨੀਆ ਪੀਰਾ ਮਸਾਏ ਕਾਰਾਇਆ ਮੇ ਰਬਦ ਬਾਦਸ਼ਾਹ ਅਫਜੂ ਖਦਾਏ ਇੱਕ ਤੂੰ ਹੀ ਇੱਕ ਤੂੰ ਹੀ। ਪੀਰ ਸੇਖ ਰਾਏ ਆਦਿਕ ਸਾਰੀਆਂ ਦੁਨੀਆਂ ਧਰਤੀ ਦੇ ਥੱਲੇ ਅੰਤ ਨੂੰ ਆ ਜਾਂਦੇ ਹਨ। ਇਸ ਧਰਤੀ ਤੇ ਹੁਕਮ ਕਰਨ ਵਾਲੇ ਬਾਦਸ਼ਾਹ ਵੀ ਨਾਸ ਹੋ ਜਾਂਦੇ ਹਨ। ਸਦਾ ਟਿਕੇ ਰਹਿਣ ਵਾਲਾ ਇੱਕ ਦਾਏ ਇੱਕ ਤੂੰ ਹੀ ਹੈ ਇੱਕ ਤੂੰ ਹੀ ਹੈ। ਮਹੱਲਾ ਪਹਿਲਾ ਨਾ ਦੇਵ ਦਾਨਵਾਨ ਰਾ ਨਾ ਸਿੱਧ ਸਾਧਿਕਾ ਤਰਾ ਅਸਤ ਏਕ ਦਿਗਰ ਕੋਈ ਇੱਕ ਤੂੰ ਇੱਕ ਤੂੰ। ਨਾ ਦੇਵਤੇ ਨਾ ਦੈਤ ਨਾ ਮਨੁੱਖ ਨਾ ਯੋਗ ਸਾਧਨਾ ਵਿੱਚ ਪੁੱਗੇ ਜੋਗੀ ਨਾ ਯੋਗ ਸਾਧਨ ਕਰਨ ਵਾਲੇ ਕੋਈ ਵੀ ਧਰਤੀ ਤੇ ਨਾ ਰਿਹਾ। ਸਦਾ ਇੱਥੇ ਰਹਿਣ ਵਾਲਾ ਹੋਰ ਦੂਜਾ ਕੌਣ ਹੈ। ਸਦਾ ਕਾਇਮ ਰਹਿਣ ਵਾਲਾ ਹੇ ਪ੍ਰਭੂ ਇੱਕ ਤੂੰ ਹੀ ਹੈ ਇੱਕ ਤੂੰ ਹੀ ਹੈ। ਮਹੱਲਾ ਪਹਿਲਾ ਨਾ ਦਾਦੇ ਦੇ ਹੰਦ ਆਦਮੀ ਨਾ ਸਪਤ ਜੇ ਜੀ ਅਸਤ ਏਕ ਦਿਗਰ ਕੋਈ ਇੱਕ ਤੂੰ ਹੀ ਇੱਕ ਕੋਈ। ਨਾ ਹੀ ਇਨਸਾਫ ਕਰਨ ਵਾਲੇ ਆਪ ਦੂਜਿਆਂ ਦੇ ਝਗੜੇ ਨਿਬੇੜਨ ਵਾਲੇ ਆਦਮੀ ਸਦਾ ਟਿਕੇ ਰਹਿਣ ਵਾਲੇ ਹਨ। ਨਾ ਹੀ ਧਰਤੀ ਦੇ ਹੇਠਲੇ ਸੱਤ ਪਤਾਲ ਹੀ ਸਦਾ ਰਹਿ ਸਕਦੇ ਹਨ। ਸਦਾ ਰਹਿਣ ਵਾਲਾ ਹੋਰ ਦੂਜਾ ਕੌਣ ਹੈ। ਇਹ ਪ੍ਰਭੂ ਸਦਾ ਕਾਇਮ ਰਹਿਣ ਵਾਲਾ ਇੱਕ ਤੂੰ ਹੀ ਹੈ। ਮਹਲਾ ਪਹਿਲਾ ਨਾ ਸੂਰ ਸਾਸ ਮੰਡਲੋ ਨਾ ਸਬਤ ਦੀਪ ਨਾ ਜਲੋ ਅੰਨ ਪਾਵਣ ਥਿਰ ਨਾ ਕੋਈ ਇੱਕ ਤੂੰ ਹੀ। ਨਾ ਸੂਰਜ ਨਾ ਚੰਦਰਮਾ ਨਾ ਇਹ ਦਿਸਦਾ ਹੈ ਆਕਾਸ਼ ਨਾ ਧਰਤੀ ਤੇ ਸੱਤ ਦੀਪ ਨਾ ਪਾਣੀ ਨਾ ਅੰਨ ਨਾ ਹਵਾ ਕੋਈ ਵੀ ਇੱਥੇ ਰਹਿਣ ਵਾਲਾ ਨਹੀਂ।
सदा रहने वाला है, एक प्रभु, एक तो ही है, एक तो ही है। भला पहला नरिज दस्त आकसे हमारा एक आस बसे, अस्त एक दिगर कोई एक तो ही एक तो ही। जीवन दा रिजिक परमात्मा तो बिना किसी होर दे हाथ विच नहीं है। सब जीवन बस एक प्रभु दी आस है, क्योंकि सदा थिर होर है ही कोई नहीं। सदा रहने वाला ये प्रभु एक तो ही है। भला पहला परंदे ना गिरा चार, दरखत आव आस कर, देहंद सोई एक कोई एक कोई। पंछियां दे गंडे पले तन नहीं है, ओ प्रभु दे बनाए हुए रुखां ते पानी दा आसरा ही लेंदे हन। उहनां नूं रोजी देण वाला ओही प्रभु है। हे प्रभु इन्हां दा रिजक दाता इक तो ही है, इक तो ही है। महला पहला नानक किलेदार लिखिया सोए, मेट न सके कोई, कला तरह फिरे सोए, एक तोई हे नानक। जीव दे मथे उत्ते जो कुछ करतार वालों लिखिया गया है उसनु कोई मिटा नहीं सकता। जीव दे अंदर ओही सत्या पांदा है, ओही खो लेंदा है। हे प्रभु जीवन नु सत्या देन ते खो लेन वाला एक तू ही है, एक तू ही है। पौड़ी सच्चा तेरा हुक्म गुरमुख जानिया, गुरमति आप गवाए सच पछाणिया। सच तेरा दरबार शब्द निसाणिया, सच्चा शब्द विचार सच समाणिया। मनमुख सदा कुड़ियार परम भुलाणिया, विष्टा अंदर वास साधना जानिया। बिना वे दुख पाए अमन जानिया, नानक पारख आप जिन खोटा खरा पछाणिया। हे प्रभु तेरा हुक्म सदा थिर रहन वाला है, गुरु दे सन्मुख होया इस दी समझ पैंदी है। जिसने गुरु दी मत लै के आपा भाव दूर कीता है, उसने तेनु सदा कायम रहन वाले नु पछाण लिया है। हे प्रभु तेरा दरबार सदा थिर है, इस तक अपन लई गुरु दा शब्द राहदारी है। जिन्ना ने सच्चे शब्द नु विचारिया है वो सच विच लीन हो जाते हैं, पर मन दे पिछे तुरन वाले कोढ़ ही विहाजते हैं, भटकना विच खुंजे फिरते हैं। उन्हां दा वसेबा गंध विच ही रहिंदा है, शब्द दा आनंद वो नहीं समझ सके। परमात्मा दे नाम तो बिना दुख पा के जन्म मरण दे चक्कर विच पै रहिंदे हन। हे नानक परखन वाला प्रभ आप ही है, जिसने खोटे खरे नूं पछाणिया है, भाव प्रभु आप ही जानदा है कि खोटा कौन है ते खरा कौन है। श्लोक महला पहला सीहा बाजा चरका कुहिया, एना खवाले काह खान ते ना मास खवाले, एह चलाए राह। नदियां विच टिब्बे दिखाले, थली करे असगाह, कीड़ा थाप दे पातशाही, लश्कर करे सुहा। जेते जी जीवे ले साहा, जीवाले ताके असाहा। नानक ज्यो ज्यो सच्चे पावे, त्यो त्यो दे गिराह। इन्हां शेरां बाजां चरगां कुहियां आदिक मांसाहारियां नूं जे चाहे तां घा खवा दिंदा है, भाव उहनां दी मांस खाण दी वादी तब्दील कर दिंदा है। जो घा खाते हन उहनां नूं मांस खवा दिंदा है। सो प्रभु इहो जिहे राह तोर दिंदा है, प्रभु वगदियां नदियां विच टिब्बे विखा दिंदा है, रेतले थावां नूं डूंघे पानी बना दिंदा है, कीड़े नूं बादशाही तखत तखत उत्ते थाप दिंदा है, बिठा दिंदा है, ते बादशाहां दे लश्करां नूं सवाह कर दिंदा है। जितने भी जीव जगत विच जिउंदे हन साह लै के जिउंदे हन, भाव तद तक जिउंदे हन जद तक साह लैंदे हन। पर जे प्रभु जिउंदे रखन चाहे तां साह दी भी की मुथाजी है। हे नानक जिवें जिवें प्रभु दी रजा है, तिवें तिवें जीवां नूं रोजी दिंदा है। महला पहला
एक मांसाहारी एक तृणखा है, एक नाशते अमृत पाए, एक मिडियाम है मिडिया खाए, एक पौन सुमारी पौन सुमार, एक निरंकारी नाम आधार, जीवै दाता मरै न कोय, नानक मुठे जाहे नाही मन सोहे। कई जीव मांस खाण वाले हैं, कई का खाते हैं, कई प्राणियों नु कई किस्मां दे स्वादले भोजन मिलते हैं, ते कई मिट्टी विच रह के मिट्टी खाते हैं। कई प्राणायाम दे अभ्यासी प्राणायाम विच लगे रहते हैं, कई निरंकार दे उपासक उस दे नाम दे आश्रय जीते हैं। जो मनुख यह मानता है कि सिर ते दाता राखा है, ओह प्रभु नु विसार के आत्मक मौत नहीं मरता। हे नानक, ओह जीव ठगे जाते हैं जिन्हां दे मन विच ओह प्रभु नहीं है। पौड़ी पूरे गुर की कार कर्म कमाई है, गुरमति आप गवाए नाम त्याही है, दूजी तारे लाग जन्म गवाई है, फिर नावे सब विसर तै जाय खाई है, सच्चा शब्द सलाह सच समाई है, बिन सतगुर सेवे नाही सुख निवास फिर आई है, दुनिया खोटी रास कूड़ कमाई है, नानक सच खरा सलाह पत स्यों चाही है। पूरे सतगुरु की दसी हुई कार प्रभु की मेहर नाल ही कीती जा सकती है, गुरु की मत नाल आपा भाव गवा के प्रभु का नाम सिमरिया जा सकता है। प्रभु की बंदगी विसार के होर काम रुझिया मनुखा जन्म व्यर्थ जाता है, क्योंकि नाम नु विसार के जो कुछ पहनी खाईदा है वो आत्मक जीवन वास्ते जहर समान हो जाता है। सतगुरु का सच्चा शब्द गाव्या सच्चे प्रभु विच जुड़ीदा है, गुरु की दसी कार करन तो बिना सुख विच मन का टिकाओ नहीं हो सकता। मुड़ मुड़ जन्म मन विच आईदा है, दुनिया का प्यार खोटी पूंजी है, एक कमाई कूड़ का व्यापार है। हे नानक, निरोल सदा थे प्रभु दी सिर्फ सलाह करके इथों इज्जत ना जाए। डाली जी तुसी पढ़ना। वाहिगुरु जीओ श्लोक महला पहला। तुद भाव है तां वाव है गाव है, तुद भाव है जल नाव है, जां तुद भाव है तां करहें भी भूता सी नाद वजाव है, जां तुद भाव है तां पढ़ें कतेबां मुल्लां शेख कहावें, जां तुद भाव है तां होवें राजे रस कस बहुत कमाव है, जां तुद भाव है तेग वगाम है सिर मुंडी कट जाम है, जां तुद भाव है जाहें दिशंतर दिसंतर सुन गल्लां घर आम है, जां तुद भाव है नाए रचाम है तुद पाणे तू भाव है, नानक एक कहै बेनंती नानक एक कहै बेनंती होर सगले कूड़ कमाम है। जदों तेरी रजा हुंदी है भाव ये तेरी रजा है कि कई जीव साज बजाते हैं ते गाते हैं, तीर्थां दे जल विच इशनान करते हैं, कई पिंडे उत्ते स्वा मलते हैं ते सिंह दा नाद बजाते हैं, कई जीव कुरान आदि धर्म पुस्तकां पढ़ते हैं ते अपने आप नूं मुल्लां ते शेख अखवांदे हैं, कोई राजे बन जाते हैं ते कई स्वादां दे भोजन वरतते हैं, कई तलवार चलांदे हैं ते धौण नालों सिर वढे जांदे हन, कई परदेस जांदे हन उधर दीआं गल्लां सुण के मुड़ अपने घर आंदे हन। हे प्रभु, ए भी तेरी ही रजा है कि कई जीव तेरे नाम विच जुड़दे हन, जो तेरी रजा विच जुड़दे हन तैनू प्यारे लगदे हन। नानक एक अर्ज करता है कि रजा विच तुरन तो बिना होर सारे जिन्हां दा उपर जिक्र कीता है कूड़ कमा रहे हन, भाव ओ सौदा करते हन जो व्यर्थ जांदा है। महला पहला। जां तू वड्डा सब वडियाईयां, चंगा चंगा होई, जां तू सच्चा तां सब को सच्चा, कूड़ा कोई ना कोई, आखण वेखण बोलण चलण जीवन मरना तात,
हुक्म साज हुक्मै विच रखै नानक सच्चा आप। जदों ये गल ठीक है कि तू वड्डा प्रभु जगत का करतार है, तां जगत विच जो कुछ हो रहा है सब तेरियां ही वडियाइयां हन, क्योंकि चंगे तो वडियाई चंगियाई ही उत्पन्न हुंदी है। जदों ये यकीन बज जांदे जाए कि तू सच्चा प्रभु सिरजनहार है, तां हरेक जीव सच्चा दिसदा है, क्योंकि हरेक जीव विच तू आप मौजूद है, तां फिर इस जगत विच कोई कूड़ा नहीं हो सकदा। जो कुछ बाहर विखावे मात्र दिस रहा है, ये आखना वेखना, ये बोल चाल, ये जीवना ते मरना, ये सब कुछ माया रूप है, असलियत नहीं है। असलियत प्रभु आप ही है। हे नानक, वो सदा कायम रहन वाला प्रभु आप अपनी हुक्म रूप सत्या रच के सब जीवा नू उस हुक्म विच तोर रहा है। पौड़ी, सतगुर सेव निसंग भरम चुकाई है, सतगुर आखे कार सो कार कमाई है, सतगुर होए दयाल तो नाम ते आई है, लाहा भगत सो सार गुरमुख पाई है, मनमुख कूड़ गुबार कूड़ कमाई है, सच्चे दै दर जाए सच चमाई है, सच्चे अंदर महल सच बुलाई है, नानक सच सदा सच्यार सच समाई है। जे सच्चे दिलों गुरु दा हुक्म मनिए तां भटकना दूर हो जांदी है। ओही काम करना चाहिदा है जो गुरु करन लई आखे। जे सतगुरु मेहर करे तां प्रभु दा नाम सिमरिया जा सकदा है। गुरु दे सन्मुख होया प्रभु दी बंदगी रूप सब तो चंगा लाभ मिलदा है, पर मन दे पिछे तुरन वाला मनुख निरा कूड़ निरा हनेरा ही खटदा है। जे सच्चे प्रभु दे चरणा विच जुड़ के सच्चे दा नाम जपिए तां इस सच्चे नाम दी राही सच्चे प्रभु दी हजूरी विच थां मिलदा है। हे नानक, जिस ते पल्ले सदा सच है, ओ सच दा व्यापारी है, ओ सच विच लीन रहंदा है। दो पौड़ियां पढ़ रहे हैं, किदां कर रहे हैं? वाहिगुरु। दो दो अंग श्लोक महला पहला। कल काती राजे कासाई, धर्म पंख कर उडरिया, कूड़ अमावस सच चंद्रमा दिसै नाही, कह चढ़िया हां पाल विकुन्नी होई, आंधेरा रहा न कोई, विच हमै कर दुख रोई, कह नानक किन बिध गत होई। ए कोर कल जुगी सुभाव मानो छुरी है, जिस दे कारण राजे जालम हो रहे हन, इस वास्ते धर्म खंभ ला के उड़ गया है। कूड़ मानो मस्या दी रात है, इस विच सच रूप चंद्रमा किते चढ़िया दिसदा ही नहीं, दिसदा नहीं है। मैं इस चंद्रमा नु लब लब के व्याकुल हो गई हाँ, हनेरे विच कोई राह दिसदा नहीं, इस हनेरे विच सृष्टि हामे दे कारण दुखी हो रही है। हे नानक, किवें इस तो खलासी होवे। महला तीजा। कल कीरत प्रगट चानन संसार, कल कीरत प्रगट चानन संसार, गुरमुख कोई उतरै पार, जिसनों नदर करे तिस देवै, नानक गुरमुख रतन सो लेवै। इस कलजुगी सुभाव रूप हनेरे नु दूर करन लई प्रभु दी सिफत साला समर्थ है। ए सिफत साला जगत विच उघा चानन है, पर कोई विरला जो गुरु दे सन्मुख हुंदा है इस चानन दा आसरा लैके इस हनेरे विचों पार लंघदा है। हे नानक, प्रभु जिस उत्ते मेहर दी नजर करदा है उस नू ए कीरत रूप चानन देंदा है, ओ मनु गुरु दे सन्मुख हो के नाम रूप च रतन लब लैंदा है। पौड़ी, भगतां तै संसारियां जोड़ कदे ना आया, करता आप भुल है ना भुला किसै दा भुलाया, भगत आपे मेलियन जिन्नी सच्चो सच कमाया, संसारी आप खुआयन जिन्नी कूड़ बोल बोल भिख खाया, चलन सार ना जाननी काम क्रोध विस वधाया, भगत करण हार चाकरी जिन्नी अनदिन नाम ते आया, दासन दास होए कै जिन्नी विच्चों आप गवाया, उन्हां खसमै कै दर मुख उजले सच्चा शब्द सुहाया। जगत विच ए नित वेख रहे हां कि
भगतां ते दुनियादारां दा कदे जोड़ नहीं मंदा, पर जगत रचना विच प्रभु वलों ए कोई उकाई नहीं है। करतार आप तां उकाई खान वाला नहीं है, ते किसे दा खुंझाया भी खुंझदा नहीं। ए उसदी अपनी रजा है कि उसने आप ही भगत अपने चरणा विच जोड़े हुए हन। ओ निरोल बंदगी रूप कार करते हन, दुनियादार भी उसने आप ही खुंझाए हन। ओ झूठ बोल बोल के आत्मक मौत दा मूल वे खा रहे हन। ओना नू ए समझ ही नहीं आई कि एथों तुर ही जाना है। सो ओ काम क्रोध रूप जहर जगत विच वधा रहे हन। उसकी अपनी रजा विच भगत उस प्रभु दी बंदगी कर रहे हन। ओ हर वेले नाम सिमर रहे हन। जिन्ना मनुखा ने प्रभु दे सेवकां दा सेवक बन के अपने अंदरों हउमै दूर कीती है, प्रभु दे दर ते उन्हां दे मुंह उजले हुंदे हन। सच्चे शब्द दे कारण ओ प्रभु दर ते शोभा पांदे हन। हां जी श्लोक महला पहला। सबाही सलाह जिनी ते आया इक मन, सही पूरे शाह वक्तै उपर लड़ मोए। दूजै बहुते रहा मन किया मत्ती खिंडियां, बहुत पए असघा गोते खाए न निकले। तीजै मुही गिरहा भुख तिखा दोए भौंकियां, खादा होए सुआ पी खाने स्यों दोस्ती। चौथै आई ऊंघ अखी मीट पवार गया, पी उठ रच्योन वाद सह वरिया की पिड़ बद्धी। सभे वेला वक्त सब जे अठी पाओ होए, नानक साहिब मन वसै सच्चा नाउन होए। जो मनुख सवेरे ही प्रभु दी सिफत सलाह करदे हन, इक मन हो के प्रभु नु सिमरदे हन। वेले सिर भाव अमृत वेले मन नाल जंग करते हन, भाव आलस विचों निकल के बंदगी दा आहर करते हन, ओही पूरे शाह हन। दिन चढ़े मन दिया वाशना खिलर जांदियां हन, मन कई रागी राही दौड़दा है। मनुख दुनिया दे धंदियां दे डूंगे समुंदर विच पै जांदे हन। इत्थे ही अजिहे गोते खांदे हन, भाव फसते हन कि निकल ही नहीं सकते। तीजे पहर भुख ते त्रेह दोवें चमक पैंदियां हन, रोटी खाण दे आसरे जीव लग जांदे हन। जदों जो कुछ खादा हुंदा है भस्म हो जांदा है, तां होर खाण दी तांग पैदा हुंदी है। चौथे पहर नींद आ दबाई दबांदी है, अखां मीट के कूक नींदर विच सौं जांदा है। नींदरों उठ के मुड़ जगत दे धंदियां दा उही तमे झमेला। माणू मनुख दे इत्थे सैकड़े वरियां दे जीवन दा घोल मचाया होया है। सो अमृत वेला ही सिमरन लई जरूरी है, पर जदों अमृत वेले दे अभ्यास नाल अठे पहर परमात्मा दा डर अदब मन विच टिक जाए, तां सारे वेले वक्तां दा विच मन प्रभु चरणा भी जुड़ सकदा है। इस तरह हे नानक, जे अठे पहर मालक मन विच वसिया रहे, तां सदा टिके रहण वाला आत्मक इशनान प्राप्त हुंदा है। महला दूजा। सही पूरे शाह जिन्नी पूरा पाया, अठी वे परवाह रहन इक तै रंग, दर्शन रूप अपार विरले पाई है। कर्म पूरे पूरा पूरा गुरु पूरा जाका बोल, नानक पूरा जे करे करे नानक पूरा जे करे कटै नाही तोल। जिन्ना मनुखा नु प्रभु मिल पैंदा है ओही पूरे शाह हन। ओ एक परमात्मा दे रंग प्यार विच अठे पहर दुनिया वल्लों बेपरवाह रहिंदे हन, भाव किसे दे मोहताज नहीं हुंदे। पर अजिहे बंदे बड़े घट मिलदे हन, जो अथाह प्रभु दे दीदार विच बे ते दीदार विच ते स्वरूप विच हर वेले जुड़े रहन। पूरे बोल वाला पूरन गुरु पूरे भागा नाल हे नानक, जिस मनुख नु पूरन बना देंदा है उसदा तोल घटदा नहीं, भाव रब नाल उसदा अठे पैर दा संबंध घटदा नहीं। पौड़ी। जां तू तां क्या होर, मैं सच सुनाई है, मुट्ठी तंदै चोर महल न पाई है। इन्हें चित कठोर सेव गवाई है।
ਜਿਤ ਕਟ ਸਚ ਨਾ ਪਾਏ ਸੋ ਭੰਨ ਕਢਾਈ ਹੈ ਕਿਉਂ ਕਰ ਪੂਰੈ ਵਟ ਤੋਲ ਤੁਲਾਈ ਹੈ ਕੋਈ ਨਾ ਆਖੈ ਘਟ ਹਮੈ ਜਾਈਐ ਲਈਣ ਖਰੇ ਪਰਖ ਦਰ ਵੀ ਨਾਈ ਐ ਸੌਦਾ ਇਕਤ ਹਟ ਪੂਰੈ ਗੁਰ ਪਾਈਐ ਹੇ ਪ੍ਰਭੂ ਮੈਂ ਸੱਚ ਕਹਿੰਦਾ ਹਾਂ ਕਿ ਜਦੋਂ ਤੂੰ ਮੇਰਾ ਰਾਖਾ ਹੈ ਤਾਂ ਮੈਨੂੰ ਕਿਸੇ ਹੋਰ ਦੀ ਮੁਥਾਜੀ ਨਹੀਂ ਪਰ ਜਿਸ ਜੀਵ ਇਸਤਰੀ ਨੂੰ ਜਗਤ ਦੇ ਧੰਦੇ ਰੂਪ ਚੋਰ ਨੇ ਮੋਹ ਲਿਆ ਹੈ ਉਸ ਨੂੰ ਤੇਰਾ ਦਰ ਮਹਿਲ ਲੱਭਦਾ ਨਹੀਂ ਉਸਨੇ ਕਠੋਰ ਚਿੱਤ ਦੇ ਕਾਰਨ ਆਪਣੀ ਸਾਰੀ ਮਿਹਨਤ ਵਿਅਰਥ ਗਵਾ ਲਈ ਹੈ ਜਿਸ ਹਿਰਦੇ ਵਿੱਚ ਸੱਚ ਨਹੀਂ ਵਸਿਆ ਉਹ ਹਿਰਦਾ ਸਦਾ ਭਜਦਾ ਘੜੀਂਦਾ ਰਹਿੰਦਾ ਹੈ ਭਾਵ ਉਸਦਾ ਜਨਮ ਮਰਨ ਦਾ ਚੱਕਰ ਬਣਿਆ ਰਹਿੰਦਾ ਹੈ ਜਦੋਂ ਉਸਦੇ ਕੀਤੇ ਕਰਮਾਂ ਦਾ ਲੇਖਾ ਹੋਵੇ ਪੂਰੇ ਵੱਟੇ ਨਾਲ ਤੋਲ ਵਿੱਚ ਕਿਵੇਂ ਪੂਰਾ ਉਤਰੇ ਪੂਰੇ ਵੱਟੇ ਨਾਲ ਤੋਲ ਵਿੱਚ ਕਿਵੇਂ ਪੂਰਾ ਉਤਰੇ ਹਾਂ ਜੇ ਜੀਵ ਦੀ ਹਾਮੈ ਦੂਰ ਹੋ ਜਾਏ ਤਾਂ ਕੋਈ ਇਸ ਨੂੰ ਤੇਰੇ ਤੋਲੇ ਘਟ ਨਹੀਂ ਆਖਦਾ ਖਰੇ ਜੀਵ ਸਿਆਣੇ ਪ੍ਰਭੂ ਦੇ ਦਰ ਤੇ ਪਰਖ ਲਏ ਜਾਂਦੇ ਹਨ ਇਹ ਸੌਦਾ ਜਿਸ ਨਾਲ ਪ੍ਰਭੂ ਦੇ ਦਰ ਤੇ ਕਬੂਲ ਹੋ ਸਕੀਦਾ ਹੈ ਇੱਕੋ ਹੀ ਹੱਟੀ ਤੇ ਪੂਰੇ ਗੁਰੂ ਤੋਂ ਹੀ ਮਿਲਦਾ ਹੈ ਸ਼ਲੋਕ ਮਹਲਾ ਦੂਜਾ। ਅਠੀ ਪੈਰੀ ਅਠ ਖੰਡ ਹੈ, ਨਾਵਾਂ ਖੰਡ ਸਰੀਰ, ਤਿਸ ਵਿੱਚ ਨਾਉ ਨਿਧ ਨਾਮ ਏਕ, ਪਾਲੇ ਗੁਣੀ ਗਹੀਰ, ਕਰਮਵੰਤੀ ਸਲਾਇਆ ਨਾਨਕ ਕਰ ਗੁਰ ਪੀਰ, ਚੌਥੇ ਪੈਰ ਸਭਾ ਕਿਆ, ਸੁਰਤਿਆਂ ਉਪਜੇ ਚਾਉ, ਤਿੰਨਾ ਦਰਿਆਵਾਂ ਸਿਉਂ ਦੋਸਤੀ, ਮਨਮੁਖ ਸੱਚਾ ਨਾਉ, ਉਥੇ ਅੰਮ੍ਰਿਤ ਵੰਡੀਏ, ਕਰਮੀ ਹੋਏ ਪਸਾਓ, ਕੰਚਨ ਕਾਇਆ ਕਸੀਏ, ਬੰਨੀ ਚੜੇ ਚੜਾਓ, ਜੇ ਹੋਵੇ ਨਦਰ ਸਰਾਫ ਕੀ, ਬਹੁਲ ਨ ਪਾਈ ਤਾਉ, ਸਤੀ ਪੈਰੀ ਸਤ ਭਲਾ, ਬੇਈਏ ਪੜਿਆ ਪਾਸ, ਉਥੇ ਪਾਪ ਪੁਨ ਵਿਚਾਰੀਏ, ਕੂੜੇ ਕੱਟੇ ਰਾਸ, ਉਥੇ ਖੋਟੇ ਸੱਟੀਏ, ਕਰੇ ਕੀਚੇ ਸਾਬਾਸ, ਬੋਲਨ ਬਾਦਲ ਨਾਨਕਾ ਦੁੱਖ ਸੁਖੀ ਖਸਮੈ ਪਾਸ, ਜੇ ਧਰਤੀ ਦੇ ਨਵੇਂ ਖੰਡਾਂ ਵਿੱਚੋਂ ਨਵਾਂ ਖੰਡ ਮਨੁੱਖ ਸਰੀਰ ਨੂੰ ਮੰਨ ਲਿਆ ਜਾਏ ਤਾਂ ਅਠੇ ਪੈਰ ਮਨੁੱਖ ਦੇ ਮਨ ਧਰਤੀ ਦੇ ਸਾਰੇ ਅੱਠ ਖੰਡੀ ਪਦਾਰਥਾਂ ਵਿੱਚ ਲੱਗਾ ਰਹਿੰਦਾ ਹੈ। ਇਹ ਨਾਨਕ ਕੋਈ ਵਿਰਲੇ ਭਾਗਾਂ ਵਾਲੇ ਬੰਦੇ ਗੁਰੂ ਪੀਰ ਧਾਰ ਕੇ ਇਸ ਨਾਵੇਂ ਖੰਡ ਸਰੀਰ ਵਿੱਚ ਨਾਉ ਨਿਧ ਨਾਮ ਲੱਭਦੇ ਹਨ, ਅਥਾਹ ਗੁਣਾਂ ਵਾਲੇ ਪ੍ਰਭੂ ਨੂੰ ਪਾਲਦੇ ਹਨ। ਸਵੇਰ ਦੇ ਚੌਥੇ ਪੈਰ ਭਾਵ ਅੰਮ੍ਰਿਤ ਵੇਲੇ ਉੱਚੀ ਸੁਰਤ ਵਾਲੇ ਬੰਦਿਆਂ ਦੇ ਮਨ ਵਿੱਚ ਇਸ ਨਾਉ ਨਿਧ ਨਾਮ ਲਈ ਚਾਅ ਪੈਦਾ ਹੁੰਦਾ ਹੈ। ਉਸ ਵੇਲੇ ਉਹਨਾਂ ਦੀ ਸਾਂਝ ਉਹਨਾਂ ਗੁਰਮੁਖਾਂ ਨਾਲ ਬਣਦੀ ਹੈ ਜਿਨ੍ਹਾਂ ਦੇ ਅੰਦਰ ਨਾਮ ਦਾ ਪਰਵਾਹ ਚੱਲ ਰਿਹਾ ਹੈ ਅਤੇ ਉਹਨਾਂ ਦੇ ਮਨ ਵਿੱਚ ਤੇ ਮੂੰਹ ਵਿੱਚ ਸੱਚਾ ਨਾਮ ਵਸਦਾ ਹੈ। ਉੱਥੇ ਸਤਸੰਗ ਵਿੱਚ ਨਾਮ ਅੰਮ੍ਰਿਤ ਵੰਡਿਆ ਜਾਂਦਾ ਹੈ, ਪ੍ਰਭੂ ਦੀ ਮਿਹਰ ਨਾਲ ਉਹਨਾਂ ਨੂੰ ਨਾਮ ਦੀ ਦਾਤ ਮਿਲਦੀ ਹੈ। ਜਿਵੇਂ ਤਾਉ ਦੇ ਦੇ ਕੇ ਸੋਨੇ ਨੂੰ ਕੱਸ ਲਈਦਾ ਹੈ, ਤਿਵੇਂ ਅੰਮ੍ਰਿਤ ਵੇਲੇ ਦੀ ਕਾਲ ਕਮਾਈ ਦੀ ਉਹਨਾਂ ਦੇ ਸਰੀਰ ਨੂੰ ਕੱਸ ਲਈ ਦੀ ਤੇ ਭਗਤੀ ਦਾ ਸੋਹਣਾ ਰੰਗ ਚੜਦਾ ਹੈ। ਜਦੋਂ ਸਰਾਫ ਪ੍ਰਭੂ ਦੀ ਮਿਹਰ ਦੀ ਨਜ਼ਰ ਹੁੰਦੀ ਹੈ ਤਾਂ ਫੇਰ ਤਪਾਣ ਭਾਵ ਹੋਰ ਕਾਲਾਂ ਦੀ ਲੋੜ ਨਹੀਂ ਰਹਿੰਦੀ। ਅੱਠਵਾਂ ਪਹਿਰ ਅੰਮ੍ਰਿਤ ਵੇਲਾ ਪ੍ਰਭੂ ਚਰਨਾਂ ਵਿੱਚ ਵਰਤ ਕੇ ਬਾਕੀ ਦੇ ਸੱਤ ਪਹਿਰ ਦੀ ਭਲਾ ਆਚਰਣ ਬਣਾਉਣ ਦੀ ਲੋੜ ਹੈ। ਗੁਰਮੁਖਾਂ ਪਾਸ ਬੈਠਣਾ ਚਾਹੀਦਾ ਹੈ, ਉਹਨਾਂ ਦੀ ਸੰਗਤ ਵਿੱਚ ਬੈਠਿਆਂ ਚੰਗੇ ਮੰਦੇ ਕੰਮ ਦੀ ਵਿਚਾਰ ਹੁੰਦੀ ਹੈ। ਝੂਠ ਦੀ ਪੂੰਜੀ ਕੱਢਦੀ ਹੈ ਕਿਉਂਕਿ ਉਸ ਸੰਗਤ ਵਿੱਚ ਖੋਟੇ ਕੰਮਾਂ ਨੂੰ ਸੁੱਟ ਲਈਦਾ ਹੈ ਤੇ ਖਰੇ ਕੰਮਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ। ਅਤੇ ਹੇ ਨਾਨਕ, ਉੱਥੇ ਇਹ ਵੀ ਸਮਝ ਪੈ ਜਾਂਦੀ ਹੈ ਕਿ ਕਿਸੇ ਵਾਪਰੇ ਦੁੱਖ ਦਾ
गला करना व्यर्थ है, दुख सुख को कसम प्रभु आप ही देता है। महला दूजा। पौन गुरु पाणी पिता माता तर समहत, दिवस रात दुई दाई दाया, खेला सगल जगत। चंगी आया बुरी आया, वाचा धर्म दूर, कर्मी आपो अपनी के नेड़े पे दूर। जिन्ने नाम ते आया आगे मशक्कत काल, नानक ते मुख उजले और कीती छुट्टी नाल। हवा जीवां दा मानो गुरु है, भाव हवा शरीरा लई क्यों है, जिवें गुरु जीवां दे आत्मा लई है। पानी सब जीवां दा प्यो है, अते धरती सब दी वड्डी माँ है। दिन अते रात खिडावा ते खिडावी हन, इन्हां नाल सारा संसार खेड रहा है। भाव संसार दे सारे जीव रात नूं सौण विच ते दिने कार विहार विच परचे पए हन। धर्म राज खड़े प्रभु नाल इन्हां दे कीते हुए चंगे ते मंदे कम नित विचारदा है, ते आपो आपने इन्हां कीते हुए कर्मां दे अनुसार कई जीव अकाल पुरख दे नेड़े होंदे जा रहे हन ते कई उस तों दूर होंदे जा रहे हन। हे नानक, जिन्हां मनुखां ने अकाल पुरख दा नाम सिमरिया है, वो अपनी मेहनत सफली कर गए हन। प्रभु दे दर ते वो सुरखरू हन, और बथेरी लुकाई भी उन्हां दी संगत विच रह के मुक्त हो जाती है। पौड़ी। सच्चा भोजन पाओ सतगुरु दसिया, सच्चे ही पत्याए सच विकसिया। सच्चे कोई गिराए निज घर वसिया, सतगुरु तुठे नाओ प्रेम रसिया। सच्चे दे दीपान कूड़ ना जाइए, झूठो झूठ उकाण सो महल पुआइए। सच्चे शब्द निशान ठाक ना पाइए, सच सुन बुझ वखाण महल बुलाइए। जिस पागा वाले नो सतगुरु ने आत्मा ली प्रभु प्रेम रूप सच्चा भोजन दसिया है, वो मनुख सच्चे प्रभु विच ही पर जांदा है। सच्चे प्रभु विच टिक के प्रसन्न रहंदा है, वो प्रभु दे चरना रूप स्वेव स्वरूप विच बसता है। मानो सदा तिर रहन वाले किले विच पिंड विच बसता है, गुरु दे तुरठिया ही प्रभु दा नाम मिलता है, ते प्रभु दे प्रेम विच रह के खिड़े रह सकीदा है। सदा थिर रहन वाले परमात्मा दे दरबार विच कूड़ दे सौदे दी राही नहीं अपन सकीदा। झूठ बोल बोल के प्रभु दा निवास थां गवा बैठीदा है। सच्चे शब्द रूप राहदारी दी राही प्रभु नु मिलन दे राह विच कोई होर रोक नहीं पैंदी। प्रभु दा नाम सुन के समझ के ते सिमर के प्रभु दे महल विच सदा पैंदा है। अंग 147। ਸਲੋਕ ਮਹੱਲਾ ਪਹਿਲਾ ਐਕਸਕਿਊਜ਼ ਮੀ ਸਲੋਕ ਮਹੱਲਾ ਪਹਿਲਾ ਪਹਿਰਾ ਅਗਨ ਹਿਵੈ ਕਰ ਬਾਦਾ ਭੋਜਨ ਸਾਰ ਕਰਾਈ ਸਗਲੇ ਦੁਖ ਪਾਣੀ ਕਰ ਪੀਵਾ ਧਰਤੀ ਹਾਕ ਚਲਾਈ ਤਰ ਤਰ ਤਰਾਜੀ ਅੰਬਰ ਦੋਲੀ ਪਿਛੈ ਟੰਕ ਚੜਾਈ ਏਵਡ ਵਧਾ ਮਾਵਾ ਨਾਈ ਸਭ ਸਹਿ ਨਥ ਚਲਾਈ ਏਤਾ ਤਾਨ ਹੋਵੈ ਮਨ ਅੰਦਰ करीबे आख कराई जेवड़ साहेब तेवड़ दाती ते दे करे रजाई नानक नदर करे जिस ऊपर सच नाम वढाई जे मैं अग भी पहन लवा जां बर्फ विच घर बना लवा पाव मेरे मन विच इतनी ताकत आ जाए कि अग विच ते बर्फ विच बैठ सका लोहे नूं भोजन बना लवा लोहा खा सकां जे मैं सारे ही दुख बड़े सौख नाल सहार सकां सारी धरती नूं अपने हुक्म विच तोर सकां जे मैं सारे आसमान नूं तकड़ी विच रख के ते पिछले छाबे
ਵਿੱਚ ਚਾਰ ਮਾਸੇ ਦਾ ਵੱਟਾ ਪਾ ਕੇ ਤੋਲ ਸਕਾਂ, ਜੇ ਮੈਂ ਆਪਣੇ ਸਰੀਰ ਨੂੰ ਇਤਨਾ ਵਧਾ ਸਕਾਂ ਕਿ ਕਿਤੇ ਸਮਾ ਹੀ ਨਾ ਸਕਾਂ, ਸਾਰੇ ਜੀਵਾਂ ਨੂੰ ਨੱਥ ਕੇ ਤੋਰਾਂ, ਭਾਵ ਆਪਣੇ ਹੁਕਮ ਵਿੱਚ ਚਲਾਵਾਂ। ਜੇ ਮੇਰੇ ਮਨ ਵਿੱਚ ਇਤਨਾ ਬਾਲ ਹੋ ਜਾਏ ਕਿ ਜੋ ਚਾਹੇ ਕਰਾਂ ਤੇ ਆਖ ਕੇ ਹੋਰਨਾਂ ਪਾਸੇ ਭਰਾਵਾਂ, ਤਾਂ ਵੀ ਇਹ ਸਭ ਕੁਝ ਤੁਸ਼ ਹੈ। ਖਸਮ ਪ੍ਰਭੂ ਜਿਹੜਾ ਵੱਡਾ ਆਪ ਹੈ, ਉਤਨੀਆਂ ਹੀ ਉਸਦੀਆਂ ਬਖਸ਼ਿਸ਼ਾਂ ਹਨ। ਜੇ ਰਜਾ ਦਾ ਮਾਲਕ ਸਾਈਂ ਹੋਰ ਵੀ ਬੇਅੰਤ ਤਾਕਤਾਂ ਦੀਆਂ ਦਾਤਾਂ ਮੈਨੂੰ ਦੇ ਦੇਵੇ, ਤਾਂ ਵੀ ਇਹ ਤੁਸ਼ ਹਨ। ਅਸਲ ਗੱਲ ਹੇ ਨਾਨਕ ਇਹ ਹੈ ਕਿ ਜਿਸ ਬੰਦੇ ਉੱਤੇ ਮਿਹਰ ਦੀ ਨਜ਼ਰ ਕਰਦਾ ਹੈ, ਉਸ ਨੂੰ ਆਪਣੇ ਸੱਚੇ ਨਾਮ ਦੇ ਰਾਹੀਂ ਵਡਿਆਈ ਬਖਸ਼ਦਾ ਹੈ। ਭਾਵ ਇਹਨਾਂ ਮਾਨਸਿਕ ਤਾਕਤਾਂ ਨਾਲੋਂ ਵੱਧ ਕੇ ਨਾਮ ਦੀ ਬਰਕਤ ਹੈ। ਮਹਲਾ ਦੂਜਾ। ਆਖ ਆਖ ਨਾ ਰਜਿਆ, ਸੁਣ ਨਾ ਰਜੇ ਕੰਨ, ਅੱਖੀਂ ਦੇਖ ਨਾ ਰਜਿਆ, ਗੁਣ ਗਾਹਕ ਇੱਕ ਮਨ, ਭੁਖਿਆ ਭੁਖ ਨਾ ਉਤਰੈ, ਗਲੀ ਭੁਖ ਨਾ ਜਾਏ, ਨਾਨਕ ਭੁਖਾ ਤਾਰ ਜਾਏ, ਜਾ ਗੁਣ ਕਹਿ ਗੁਣੀ ਸਮਾਏ। ਮੂੰਹ ਬੋਲ ਬੋਲ ਕੇ ਰਜਦਾ ਨਹੀਂ, ਭਾਵ ਗੱਲਾਂ ਕਰਨ ਦਾ ਚਸਕਾ ਮੁੱਕਦਾ ਨਹੀਂ, ਕੰਨ ਗੱਲਾਂ ਸੁਣਨ ਨਾਲ ਨਹੀਂ ਰੱਜਦੇ, ਅੱਖਾਂ ਰੂਪ ਰੰਗ ਵੇਖ ਵੇਖ ਕੇ ਨਹੀਂ ਰੱਜਦੀਆਂ। ਇਹ ਸਾਰੇ ਇੰਦਰੀ ਇੱਕ ਇੱਕ ਕਿਸਮ ਦੇ ਗੁਣਾਂ ਰਸਾਂ ਦੇ ਗਾਹਕ ਹਨ, ਆਪੋ ਆਪਣੇ ਰਸਾਂ ਦੀ ਗਾਹਕੀ ਵਿੱਚ ਰੱਜਦੇ ਹਨ। ਰਸਾਂ ਦੇ ਅਧੀਨ ਹੋਏ ਇਹਨਾਂ ਇੰਦਰੀਆਂ ਦਾ ਚਸਕਾ ਹਟਦਾ ਨਹੀਂ। ਸਮਝਾਇਆ ਵੀ ਭੁੱਖ ਮਿਟ ਨਹੀਂ ਸਕਦੀ। ਇਹ ਨਾਨਕ, ਤ੍ਰਿਸ਼ਨਾ ਦਾ ਮਾਰਿਆ ਮਨੁੱਖ ਤਦੋਂ ਹੀ ਤ੍ਰਿਪਤ ਹੋ ਸਕਦਾ ਹੈ, ਜੇ ਗੁਣਾਂ ਦੇ ਮਾਲਕ ਪਰਮਾਤਮਾ ਦੇ ਗੁਣ ਪਹੁੰਚਾ ਕੇ ਉਸ ਵਿੱਚ ਲੀਨ ਹੋ ਜਾਏ। ਔਰ ਵਿਨ ਸੱਚੇ ਸਭ ਕੂੜ ਕੂੜ ਕਮਾਈਐ, ਵਿਨ ਸੱਚੇ ਕੁੜਿਆਰ ਬਨ ਚਲਾਈਐ, ਵਿਨ ਸੱਚੇ ਤਨ ਸ਼ਾਰ ਸ਼ਾਰ ਲਾਈਐ, ਵਿਨ ਸੱਚੇ ਸਭ ਭੁੱਖ ਜਪੈ ਜੈ ਆਈਐ, ਵਿਨ ਸੱਚੇ ਦਰਬਾਰ ਪੂਰ ਨਾ ਪਾਈਐ, ਕੂੜੈ ਲਾਜ ਲਗ ਮਹਿ ਖੁਆਈਐ, ਸਭ ਜਗ ਠੱਗਿਓ ਠੱਗ ਆਈਐ ਜਾਈਐ, ਤਨ ਮੈਂ ਤ੍ਰਿਸ਼ਨਾ ਅਗ ਸਬਦ ਬਜਾਈਐ। ਜੇ ਪ੍ਰਭੂ ਦਾ ਨਾਮ ਵਿਸਾਰ ਦੇਈਏ ਤਾਂ ਬਾਕੀ ਸਭ ਕੁਝ ਕੂੜ ਹੀ ਕਮਾਇਦਾ ਹੈ। ਇਸ ਕੂੜ ਵਿੱਚ ਮਨ ਇਤਨਾ ਗੱਡਿਆ ਜਾਂਦਾ ਹੈ ਕਿ ਨਾਮ ਤੋਂ ਖੁੰਝੇ ਹੋਏ ਕੂੜ ਦੇ ਵਪਾਰੀ ਨੂੰ ਮਾਇਆ ਦੇ ਬੰਧਨ ਜਕੜ ਕੇ ਭਟਕਾਉਂਦੇ ਫਿਰਦੇ ਹਨ। ਇਸ ਦਾ ਇਹ ਨਕਾਰਾ ਸਰੀਰ ਮਿੱਟੀ ਵਿੱਚ ਹੀ ਰੁਲ ਜਾਂਦਾ ਹੈ, ਭਾਵ ਐਵੇਂ ਅਜਾਈ ਚਲਾ ਜਾਂਦਾ ਹੈ। ਜੋ ਕੁਝ ਖਾਂਦਾ ਪਹਿਨਦਾ ਹੈ ਉਹ ਸਗੋਂ ਹੋਰ ਤ੍ਰਿਸ਼ਨਾ ਵਧਾਉਂਦਾ ਹੈ। ਪ੍ਰਭੂ ਦਾ ਨਾਮ ਵਿਸਾਰ ਕੇ ਝੂਠ ਵਿੱਚ ਲੱਗਿਆ ਪ੍ਰਭੂ ਦਾ ਦਰਬਾਰ ਪ੍ਰਾਪਤ ਨਹੀਂ ਹੁੰਦਾ, ਪੂਰੇ ਲਾਲਚ ਵਿੱਚ ਫਸ ਕੇ ਪ੍ਰਭੂ ਦਾ ਦਰ ਗਵਾ ਲੈਂਦਾ ਹੈ, ਤੇ ਇਸ ਕਰਕੇ ਇਸ ਜਗਤ ਜਨਮ ਮਰਨ ਦੇ ਗੇੜ ਵਿੱਚ ਪਿਆ ਹੋਇਆ ਹੈ। ਮਨੁੱਖਾ ਸਰੀਰ ਵਿੱਚ ਇਹ ਜੋ ਤ੍ਰਿਸ਼ਨਾ ਦੀ ਅੱਗ ਹੈ, ਇਹ ਕੇਵਲ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਬੁਝ ਸਕਦੀ ਹੈ। ਡਾਲੀ ਭੈਣ ਜੀ ਕਰਨਾ ਅਗਲਾ ਸ਼ਬਦ ਸੁਣਾਉਣਾ। ਡਾਲੀ ਭੈਣ ਜੀ ਅਨਮਿਊਟ ਅਨਮਿਊਟ ਨਹੀਂ ਹੋ ਰਿਹਾ ਸੀਗਾ। ਠੀਕ ਹੈ ਜੀ। ਸ਼ਲੋਕ ਮਹਲਾ ਪਹਿਲਾ। ਨਾਨਕ ਗੁਰ ਸੰਤੋਖ ਰੁਖ, ਧਰਮ ਫੁੱਲ ਫਲ ਗਿਆਨ, ਰਸ ਰਸਿਆ ਹਰਿਆ ਸਦਾ, ਪੱਕੈ ਕਰਮ ਧਿਆਨ, ਪੱਤ ਕੇ ਸਾਧ ਖਾਂਦਾ ਲਹੈ, ਦਾਣਾ ਕੈ ਸਿਰਦਾਨ, ਪੱਤ ਕੇ ਸਾਧ ਖਾਦਾ ਲਹੈ, ਦਾਣਾ ਕੈ ਸਿਰਦਾਨ। ਵਾਹਿਗੁਰੂ। ਖਾਣ ਵਾਲਾ ਖਾਦਾ। ਹੇ ਨਾਨਕ, ਪੂਰਨ ਸੰਤੋਖ ਸਰੂਪ ਗੁਰੂ ਮਾਨੋ ਇੱਕ ਰੁੱਖ ਹੈ, ਜਿਸ ਨੂੰ ਧਰਮ ਰੂਪ ਫੁੱਲ ਲੱਗਦਾ ਹੈ ਤੇ ਗਿਆਨ ਰੂਪ ਫਲ ਲੱਗਦੇ ਹਨ। ਪ੍ਰੇਮ ਜਲ ਵਿੱਚ ਰਸਿਆ ਹੋਇਆ ਇਹ ਰੁੱਖ ਸਦਾ ਹਰਾ ਰਹਿੰਦਾ ਹੈ। ਪਰਮਾਤਮਾ ਦੀ ਬਖਸ਼ਿਸ਼ ਨਾਲ ਪ੍ਰਭੂ ਚਰਨਾਂ ਵਿੱਚ ਧਿਆਨ ਜੋੜਿਆ ਇਹ ਗਿਆਨ ਫਲ ਪੱਕਦਾ ਹੈ। ਭਾਵ ਜੋ ਮਨੁੱਖ ਪ੍ਰਭੂ ਦੀ ਮਿਹਰ ਨਾਲ ਪ੍ਰਭੂ ਚਰਨਾਂ ਵਿੱਚ ਸੁਰਤ ਜੋੜਦਾ ਹੈ, ਉਸ ਨੂੰ ਪੂਰਨ ਗਿਆਨ ਪ੍ਰਾਪਤ ਹੁੰਦਾ ਹੈ।
ਸੋ ਜੋ ਮਨੁੱਖ ਪ੍ਰਭੂ ਦੀ ਮਿਹਰ ਨਾਲ ਪ੍ਰਭੂ ਚਰਨਾਂ ਵਿੱਚ ਸੁਰਤ ਜੋੜਦਾ ਹੈ ਉਸ ਨੂੰ ਪੂਰਨ ਗਿਆਨ ਪ੍ਰਾਪਤ ਹੁੰਦਾ ਹੈ। ਇਹ ਗਿਆਨ ਫਲ ਨੂੰ ਖਾਣ ਵਾਲਾ ਮਨੁੱਖ ਪ੍ਰਭੂ ਮੇਲ ਦੇ ਆਨੰਦ ਮਾਣਦਾ ਹੈ। ਮਨੁੱਖ ਲਈ ਪ੍ਰਭੂ ਦਰ ਤੋਂ ਇਹ ਸਭ ਤੋਂ ਵੱਡੀ ਬਖਸ਼ਿਸ਼ ਹੈ। ਮਹਲਾ ਪਹਿਲਾ। ਸੋਇਨੇ ਕਾ ਬਿਰਖ ਪੱਤ ਪਰਵਾਲਾ ਫੁੱਲ ਜਵੇਹਰ ਲਾਲ ਤਿਤ ਫਲ ਰਤਨ ਲੱਗੈ ਮੁਖ ਪਾਖਿਤ ਹਿਰਦੈ ਹਿਰਦੈ ਨਿਹਾਲ। ਨਾਨਕ ਕਰਮ ਹੋਵੈ ਮੁਖ ਮਸਤਕ ਲਿਖਿਆ ਹੋਵੈ ਲੇਖ। ਨਾਨਕ ਕਰਮ ਹੋਵੈ ਮੁਖ ਮਸਤਕ ਲਿਖਿਆ ਹੋਵੈ ਲੇਖ। 68 ਤੀਰਥ ਗੁਰ ਕੀ ਚਰਨੀ ਪੂਜੈ ਸਦਾ ਵਿਸੇਖ। ਹੰਸ ਹੇਤ ਲੋਭ ਕੋਪ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਭਵੈ ਦਜੈ ਨਾਨਕਾ ਤਰੀਐ ਕਰਮੀ ਲੱਗ। ਗੁਰੂ ਮਾਨੋ ਸੋਨੇ ਦਾ ਰੁੱਖ ਹੈ। ਮੇਰਾ ਮੋਰਾ ਮੋਗਾ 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 ਸ੍ਰਿਸ਼ਟ ਕਰਦਾ ਹੈ। ਉਸਦੇ ਪੱਤਰ ਹਨ ਲਾਲ ਜਵਾਹਰ। ਗੁਰੂ ਵਾਕ ਉਸਦੇ ਫੁੱਲ ਹਨ। ਉਸ ਗੁਰੂ ਰੁੱਖ ਨੂੰ ਮੂੰਹੋਂ ਉਚਾਰੇ ਹੋਏ ਸ੍ਰੇਸ਼ਟ ਬਚਨ ਰੂਪ ਫਲ ਲੱਗਦੇ ਹਨ। ਗੁਰੂ ਆਪਣੇ ਹਿਰਦੇ ਵਿੱਚ ਸਦਾ ਖਿੜਿਆ ਰਹਿੰਦਾ ਹੈ। ਹੇ ਨਾਨਕ ਜਿਸ ਮਨੁੱਖ ਉੱਤੇ ਪ੍ਰਭੂ ਦੀ ਮਿਹਰ ਹੋਵੇ ਜਿਸ ਦੇ ਮੂੰਹ ਮੱਥੇ ਦੇ ਭਾਗ ਹੋਵੇ ਉਹ ਗੁਰੂ ਦੀ ਚਰਨੀ ਲੱਗ ਕੇ ਗੁਰੂ ਦੇ ਚਰਨਾਂ ਨੂੰ 68 ਤੀਰਥਾਂ ਨਾਲੋਂ ਵਿਸ਼ੇਸ਼ ਜਾਣ ਕੇ ਗੁਰੂ ਚਰਨਾਂ ਨੂੰ ਪੂਜਦਾ ਹੈ। ਨਿਰਦਾਇਤਾ ਮੋਹ ਲੋਭ ਤੇ ਕ੍ਰੋਧ ਇੱਥੇ ਹੰਸਾ ਹੈਗਾ ਨਿਰਦਾਇਤਾ ਹਾਂ ਕਿਸੇ ਉੱਤੇ ਹੱਤਿਆ ਹੰਸ ਕਰਨਾ। ਨਿਰਦਾਇਤਾ ਮੋਹ ਲੋਭ ਤੇ ਕ੍ਰੋਧ ਇਹ ਚਾਰੇ ਅੱਗ ਦੀਆਂ ਨਦੀਆਂ ਹਨ ਜਗਤ ਵਿੱਚ ਚੱਲ ਰਹੀਆਂ ਹਨ। ਜੋ ਜੋ ਮਨੁੱਖ ਇਹਨਾਂ ਨਦੀਆਂ ਵਿੱਚ ਵੜਦੇ ਹਨ ਸੜ ਜਾਂਦੇ ਹਨ। ਨਿਰਦਾਇਤਾ ਮੋਹ ਲੋਭ ਤੇ ਕ੍ਰੋਧ ਜੋ ਵੀ ਇਸ ਵਿੱਚ ਵੜਦੇ ਹਨ ਸੜ ਜਾਂਦੇ ਹਨ। ਹੇ ਨਾਨਕ ਪ੍ਰਭੂ ਦੀ ਮਿਹਰ ਨਾਲ ਗੁਰੂ ਦੀ ਚਰਨੀ ਲੱਗ ਕੇ ਇਹਨਾਂ ਨਦੀਆਂ ਤੋਂ ਪਾਰ ਲੰਘੀਦਾ ਹੈ। ਪੌੜੀ ਜੀਵਦਿਆਂ ਮਰ ਮਾਰ ਨ ਪਛੋਤਾਈਐ ਝੂਠਾ ਇਹ ਸੰਸਾਰ ਕਿਨ ਸਮਝਾਈਐ ਸੱਚ ਨ ਧਰੇ ਪਿਆਰ ਧੰਧੈ ਧਾਈਐ ਕਾਲ ਬੁਰਾ ਖੈ ਕਾਲ ਸਿਰ ਦੁਨੀਆਈਐ ਹੁਕਮੀ ਸਿਰਜਣਦਾਰ ਮਾਰੇ ਦਾਈਐ ਆਪੇ ਦੇ ਪਿਆਰ ਮਨ ਵਸਾਈਐ ਮੋਹਤ ਨ ਝੱਸਾ ਵਿਲੰਬ ਭਰੀਐ ਪਾਈਐ ਗੁਰਪ੍ਰਸਾਦੀ ਬੁਝ ਸੱਚ ਸਮਾਈਐ। ਹੇ ਬੰਦੇ ਇਸ ਤ੍ਰਿਸ਼ਨਾ ਨੂੰ ਮਾਰ ਕੇ ਜਿਉਂਦਿਆਂ ਹੀ ਮਰ ਤਾਂ ਕਿ ਅੰਤ ਨੂੰ ਪਛਤਾਉਣਾ ਨਾ ਪਏ। ਕਿਸੇ ਵਿਰਲੇ ਨੂੰ ਸਮਝ ਆਈ ਹੈ ਕਿ ਇਹ ਸੰਸਾਰ ਝੂਠਾ ਹੈ। ਆਮ ਤੌਰ ਤੇ ਜੀਵ ਤ੍ਰਿਸ਼ਨਾ ਅਧੀਨ ਹੋ ਕੇ ਜਗਤ ਦੇ ਧੰਦੇ ਵਿੱਚ ਭਟਕਦਾ ਫਿਰਦਾ ਹੈ ਤੇ ਸੱਚ ਵਿੱਚ ਪਿਆਰ ਨਹੀਂ ਪਾਉਂਦਾ। ਇਹ ਗੱਲ ਚੇਤੇ ਨਹੀਂ ਰੱਖਦਾ ਕਿ ਭੈੜਾ ਕਾਲ ਨਾਸ ਕਰਨ ਵਾਲਾ ਕਾਲ ਦੁਨੀਆ ਦੇ ਸਿਰ ਤੇ ਹਰ ਵੇਲੇ ਖੜਾ ਹੈ। ਇਹ ਜਮ ਪ੍ਰਭੂ ਦੇ ਹੁਕਮ ਵਿੱਚ ਹਰੇਕ ਦੇ ਸਿਰ ਤੇ ਮੌਜੂਦ ਹੈ ਤੇ ਦਾਉ ਲਾ ਕੇ ਮਾਰਦਾ ਹੈ। ਜੀਵ ਦੇ ਕੀ ਵੱਸ, ਪ੍ਰਭੂ ਆਪੇ ਹੀ ਆਪ ਹੀ ਆਪਣਾ ਪਿਆਰ ਬਖਸ਼ਦਾ ਹੈ ਤੇ ਜੀਵ ਦੇ ਮਨ ਵਿੱਚ ਆਪਣਾ ਆਪ ਵਸਾਉਂਦਾ ਹੈ। ਜਦੋਂ ਸਵਾਸ ਪੂਰੇ ਹੋ ਜਾਂਦੇ ਹਨ ਪਲਕ ਮਾਤਰ ਇੱਥੇ ਢਿੱਲ ਨਹੀਂ ਲਾਈ ਜਾ ਸਕਦੀ। ਇਹ ਗੱਲ ਸਤਿਗੁਰੂ ਦੀ ਮਿਹਰ ਨਾਲ ਕੋਈ ਵਿਰਲਾ ਬੰਦਾ ਸਮਝ ਕੇ ਸੱਚ ਵਿੱਚ ਜੁੜਦਾ ਹੈ। ਸਲੋਕ ਮਹਲਾ ਪਹਿਲਾ। ਤੁਮੀ ਤੁਮਾ ਵਿਸ ਅਕਤ ਤੂਰਾ ਨਿਮ ਫਲ ਮਨ ਮੁਖ ਵਸੈ ਤਿਸ ਜਿਸ ਤੂੰ ਚਿਤ ਨਾ ਆਵਹੀ। ਨਾਨਕ ਕਹੀਐ ਕਿਸ ਹੰਡਨ ਕਰਮਾ ਬਾਹਰ। ਹੇ ਪ੍ਰਭੂ ਜਿਸ ਮਨੁੱਖ ਦੇ ਚਿੱਤ ਵਿੱਚ ਤੂੰ ਨਹੀਂ ਵਸਦਾ ਉਸਦੇ ਮਨ ਵਿੱਚ ਤੇ ਮੂੰਹ ਵਿੱਚ ਤੁਮੀ ਤੁਮਾ ਜ਼ਹਿਰ ਅੱਕ ਧਤੂਰਾ ਤੇ ਨਿਮ ਰੂਪ ਫਲ ਵਸ ਰਹੇ ਹਨ ਭਾਵ ਉਸਦੇ ਮਨ ਵਿੱਚ ਹੀ ਕੁੜੱਤਣ ਹੈ ਤੇ ਮੂੰਹੋਂ ਵੀ ਕੋੜੇ ਕੌੜੇ ਬਚਨ ਬੋਲਦਾ ਹੈ। ਹੇ ਨਾਨਕ ਐਸੇ ਬਦਨਸੀਬ ਬੰਦੇ ਭਟਕਦੇ ਫਿਰਦੇ ਹਨ ਪ੍ਰਭੂ ਤੋਂ ਬਿਨਾਂ ਹੋਰ ਕਿਸੇ ਦੇ ਅੱਗੇ ਇਹਨਾਂ ਦੀ ਵਿਥਿਆ ਦਸ ਕੀ ਵਿਥਿਆ ਦਸ ਦੀ ਵਿਥਿਆ ਦੱਸੀਏ ਭਾਵ ਪ੍ਰਭੂ ਆਪ ਹੀ ਇਹਨਾਂ ਦਾ ਇਹ ਰੋਗ ਦੂਰ ਕਰਨ ਵਾਲਾ ਹੈ। ਮਹਲਾ ਪਹਿਲਾ। ਮਤ ਪੰਖੇਰੂ ਕਿਰਤ ਸਾਥ ਕਬ ਉੱਤਮ ਕਬ ਨੀਚ।
चंदन कब अक डाल, कब उच्ची प्रीत, नानक हुक्म चलाई है साहिब लगी रीत। मनुख दी मत मानो एक पंछी है, उसके पिछले कीते हुए कम्मा दे कारण बनिया होया सुभाव, उसके नाल साथी है। इस सुभाव दे संग करके मत कदे चंगी है ते कदे नीं, कदी ए मत रूप पंछी चंदन दे बूटे ते बैठता है, कदे अक दी डाली उत्ते, कदे इस दे अंदर उच्ची प्रभु चरणा दी प्रीत है, पर किसे दे वास दी गल नहीं। मालक दी धुरों प्रीत तुरी आउंदी है कि ओ सब जीवां नू अपने हुक्म विच तोर रहा है, भाव उसके हुक्म अनुसार ही कोई चंगी ते कोई मंदी मत वाला है। पौड़ी केते करहें वखाण कर कर जावण, वेद कहें वखियाण अंत न पावण, पढ़िया ना ही भेद बुझिया पावना, खट दर्शन कै पेख किसै सच समावना, सच्चा पुरख अलख शब्द सुहावना, मन्ने नाव विसेख दरखा पावना, खालक कौ आदेश ढाडी गावना, नानक जुग जुग एक मन वसावना। बेअंत जीव परमात्मा दे गुणा दा बयान करदे आए हन ते ध्यान बयान करके जगत तो चले गए हन, वेद आदिक धर्म पुस्तक भी उसदे गुण दसदे हन आए हन, पर किसे ने उसदे गुणा दा अंत नहीं पाया। पुस्तकां पढ़न नाल भी उसदा भेत नहीं पैंदा, मत उच्ची होया ये राज समझ विच आउंदा है कि ओ बेअंत है। छे पेखां अते साधुआं दे बाहरले लिबास राही भी कोई सच विच नहीं जुड़ सकिया, ओ सच्चा थिर रहण वाला अकाल पुरख है। ता अदृष्ट अदृष्ट पर गुरु शब्द दी राही सोहना लगदा है। जो मनुख बेअंत प्रभु दे नाम नु मंदा है, भाव जो नाम विच जुड़दा है, वो उसकी हजूरी विच अपड़दा है, वो मालक प्रभु नु सिर निमांदा है, ढाडी बन के उसके गुण गाउंदा है। ते हे नानक हरेक जुग विच मौजूद रहण वाले एक प्रभु नु अपने मन विच वसांदा है। श्लोक महला दूजा। मंत्री होए अठुया नाहीं लग जाए, नागी आपने नागी लगा जाए। नागी लग जाए, आपड़ हथी आपने दे कूचा आके लाए, हुकम कया तुर खसम का अति हु तक्का खाए, गुरमुख स्यों मनमुख खड़ा डुबे हक ने आए, दोहां सिरियां आपे खसम वेखै पर वे पाए, नानक एवें जानिए सब कुछ तिसे रजाए। अठुया दा मांदरी हो के जो मनुख सपा नो जा हाथ पाँदा है, वो अपने आप नो अपने ही हथा नाल माना चुआती लाँदा है। तुरों मालक दा हुक्म ही यों हुंदा है कि इस अत दे कारण भाव इस अंत दे सुरखणे करके उसनु तका वजदा है। मनमुख मनुख गुरमुख नाल खैबड़दा है, करतार दे सच्चे न्याय अनुसार वो संसार समुंदर विच डुबदा है, भाव विकारा दियां लहरां विच उस दी जिंदगी दी बीड़ी गर्क हो जाती है, पर किसे नूं दोष नहीं दिता जा सकता कि गुरमुख ते कि मनमुख दोई पासी खसम प्रभु आप सिर ते लोता होया है, आप ही निरका करके वेख रहा है। ये नानक असल गल यों ही समझनी चाहिदी है कि हरेक काम उसकी रजा विच हो रहा है। महला दूजा। नानक पर के आप काओ ता पारख जाना, रोग दारू दोवे बुझे ता वैद सुजान, वाट ना
ਕਰਈ ਮਾਮਲਾ ਜਾਣੈ ਬਿਮਾਨ ਭੁੱਲ ਜਾਣ ਗਲਾਂ ਕਰੈ ਹਾਣ ਲਾਏ ਹਾਣ ਲਭ ਨ ਚਲੈ ਸਚ ਰਹੈ ਸੋ ਵਿਸਟ ਪਰਵਾਣ ਸਰ ਸੰਦੇ ਆਕਾਸ ਕਾਉ ਕਿਉਂ ਪਹੁੰਚੇ ਬਾਣ ਅਗੈ ਉਹ ਅਗਮ ਹੈ ਵਾਹ ਵਾਦ ਵਾਹੇ ਦੜ ਜਾਣ ਇਹ ਨਾਨਕ ਦੂਜਿਆਂ ਦੀ ਪੜਚੋਲ ਕਰਨ ਦੇ ਥਾਂ ਤੇ ਮਨੁੱਖ ਆਪਣੇ ਆਪ ਨੂੰ ਪਰਖੇ ਤਾਂ ਉਸ ਨੂੰ ਅਸਲ ਪਰਖੂ ਸਮਝੋ ਦੂਜਿਆਂ ਦੇ ਵਿਕਾਰ ਰੂਪ ਰੋਗ ਲੱਭਣ ਦੇ ਥਾਂ ਤੇ ਮਨੁੱਖ ਆਪਣਾ ਆਤਮਕ ਰੋਗ ਤੇ ਰੋਗ ਦਾ ਇਲਾਜ ਦੋਵੇਂ ਸਮਝ ਲਏ ਤਾਂ ਉਸ ਨੂੰ ਸਿਆਣਾ ਹਕੀਮ ਜਾਣ ਲਵੋ ਇਹੋ ਜਿਹਾ ਸੁਜਾਣ ਵੈਦ ਜ਼ਿੰਦਗੀ ਦੇ ਰਾਹ ਵਿੱਚ ਹੋਰਨਾਂ ਨਾਲ ਛੇੜੇ ਨਹੀਂ ਪਾ ਬੈਠਦਾ ਉਹ ਆਪਣੇ ਆਪ ਨੂੰ ਜਗਤ ਵਿੱਚ ਮੁਸਾਫਰ ਜਾਣਦਾ ਹੈ ਆਪਣੇ ਅਸਲੇ ਪ੍ਰਭੂ ਨਾਲ ਡੂੰਘੀ ਸਾਂਝ ਪਾ ਕੇ ਜੋ ਵੀ ਗੱਲ ਕਰਦਾ ਹੈ ਆਪਣਾ ਸਮਾਂ ਸਤਸੰਗੀਆਂ ਨਾਲ ਮਿਲ ਕੇ ਗੁਜ਼ਾਰਦਾ ਹੈ ਉਹ ਮਨੁੱਖ ਲਭ ਦੇ ਆਸਰੇ ਨਹੀਂ ਤੁਰਦਾ ਸੱਚ ਵਿੱਚ ਟਿਕਿਆ ਰਹਿੰਦਾ ਹੈ ਐਸਾ ਮਨੁੱਖ ਆਪ ਤਾਂ ਤੁਰਦਾ ਹੀ ਹੈ ਹੋਰਨਾਂ ਲਈ ਵੀ ਪਰ ਮਾਣਿਕ ਵਿਚੋਲਾ ਬਣ ਜਾਂਦਾ ਹੈ ਪਰ ਜੇ ਆਪ ਹੋਵੇ ਮਨਮੁਖ ਦੇ ਘੜੇ ਗੁਰਮੁਖਾਂ ਨਾਲ ਉਹ ਇਉਂ ਹੀ ਹੈ ਜਿਵੇਂ ਆਕਾਸ਼ ਨੂੰ ਤੀਰ ਮਾਰਦਾ ਹੈ ਜੋ ਮਨੁੱਖ ਆਕਾਸ਼ ਵੱਲ ਤੀਰ ਚਲਾਉਂਦਾ ਹੈ ਉਸਦਾ ਤੀਰ ਕਿਵੇਂ ਨਿਸ਼ਾਨੇ ਤੇ ਅਪੜੇ ਉਹ ਆਕਾਸ਼ ਤਾਂ ਅੱਗੋਂ ਅਪਹੁੰਚ ਹੈ ਸੋ ਯਕੀਨ ਜਾਣੋ ਕਿ ਤੀਰ ਚਲਾਉਣ ਵਾਲਾ ਹੀ ਵਿੰਨਿਆ ਜਾਂਦਾ ਹੈ ਪੌੜੀ ਨਾਰੀ ਪੁਰਖ ਪਿਆਰ ਪ੍ਰੇਮ ਸਿੰਗਾਰਿਆ ਕਰਨ ਭਗਤ ਦਿਨ ਰਾਤ ਨਾ ਰਹਿ ਨੀ ਵਾਰਿਆ ਮਹਿਲਾ ਮੰਝ ਨਿਵਾਸ ਸ਼ਬਦ ਸਵਾਰਿਆ ਸਚ ਕਹਿਣ ਅਰਦਾਸ ਸੇਵੇ ਚਾਰਿਆ ਸੋਹਨ ਖਸਮੇ ਪਾਸ ਹੁਕਮ ਸਿਧਾਰਿਆ ਸਖੀ ਕਹਿਣ ਅਰਦਾਸ ਮਨੋ ਪਿਆਰਿਆ ਬਿਨ ਨਾਵੈ ਤ੍ਰਿਗਵਾਸ ਪਿਟ ਸੋ ਜੀਵਿਆ ਸ਼ਬਦ ਸਵਾਰਿਆ ਸ ਅੰਮ੍ਰਿਤ ਪੀਵਿਆ ਜਿਨ੍ਹਾਂ ਜੀਵ ਇਸਤਰੀਆਂ ਦਾ ਪ੍ਰਭੂ ਪਤੀ ਨਾਲ ਪਿਆਰ ਹੈ ਉਹ ਇਸ ਪਿਆਰ ਰੂਪ ਗਣੇ ਨਾਲ ਸਾਜੀਆਂ ਹੋਈਆਂ ਹਨ ਉਹ ਦਿਨ ਰਾਤ ਪ੍ਰਭੂ ਪਤੀ ਦੀ ਭਗਤੀ ਕਰਦੀਆਂ ਹਨ ਵਰਜੀਆਂ ਵੀ ਭਗਤੀ ਤੋਂ ਹਟਦੀਆਂ ਨਹੀਂ ਹਨ ਸਤਿਗੁਰੂ ਦੇ ਸ਼ਬਦ ਦੀ ਬਰਕਤ ਨਾਲ ਸੁਧਰੀਆਂ ਹੋਈਆਂ ਉਹ ਮਾਨੋ ਮਹਿਲਾਂ ਵਿੱਚ ਵਸਦੀਆਂ ਹਨ ਉਹ ਵਿਚਾਰਵਾਨ ਉਹ ਜਾਣ ਦੇ ਕਾਰਨ ਸਦਾ ਸਥਿਰ ਰਹਿਣ ਵਾਲੀ ਅਰਦਾਸ ਕਰਦੀਆਂ ਹਨ ਭਾਵ ਦੁਨੀਆਂ ਦੇ ਨਾਸ਼ਵੰਤ ਪਦਾਰਥ ਨਹੀਂ ਮੰਗਦੀਆਂ ਸਦਾ ਕਾਇਮ ਰਹਿਣ ਵਾਲਾ ਪਿਆਰ ਹੀ ਮੰਗਦੀਆਂ ਹਨ ਪਤੀ ਪ੍ਰਭੂ ਦੇ ਹੁਕਮ ਅਨੁਸਾਰ ਪਤੀ ਪ੍ਰਭੂ ਤੱਕ ਅਪੜੀਆਂ ਹੋਈਆਂ ਉਹ ਕਸਮ ਪ੍ਰਭੂ ਦੇ ਕੋਲ ਬੈਠੀਆਂ ਸੋਭਦੀਆਂ ਹਨ ਪ੍ਰਭੂ ਨੂੰ ਦਿਲੋਂ ਪਿਆਰ ਕਰਦੀਆਂ ਹਨ ਤੇ ਸਖੀ ਭਾਵਨਾ ਨਾਲ ਉਸ ਅੱਗੇ ਅਰਦਾਸ ਕਰਦੀਆਂ ਹਨ ਪਰ ਉਹ ਜਿਉਣ ਫਿਟਕਾਰ ਜੋਗ ਹੈ ਉਸ ਸੇਵੇ ਨੂੰ ਲਾਨਤ ਹੈ ਜੋ ਨਾਮ ਤੋਂ ਸੱਖਣਾ ਹੈ ਜਿਸ ਜੀਵ ਇਸਤਰੀ ਨੂੰ ਅਕਾਲ ਪੁਰਖ ਨੇ ਗੁਰ ਸ਼ਬਦ ਦੀ ਰਾਹੀਂ ਸੁਧਾਰਿਆ ਹੈ ਉਸਨੇ ਨਾਮ ਅੰਮ੍ਰਿਤ ਪੀਤਾ ਹੈ ਸ਼ਲੋਕ ਮਹਲਾ ਪਹਿਲਾ ਮਾਰੂ ਮੀ ਨਾ ਤ੍ਰਿਪਤਿਆ ਅੱਗੀ ਲਗੇ ਨਾ ਭੁੱਖ ਰਾਜਾ ਰਾਜ ਨਾ ਤ੍ਰਿਪਤਿਆ ਸਾਇਰ ਭਰੇ ਕਿਸਕ ਨਾਨਕ ਸੱਚੇ ਨਾਮ ਕੀ ਕੀਤੀ ਪੁੱਛਾਂ ਪੁੱਛ ਰੇਤ ਥਲਾ ਮੀਂਹ ਨਾਲ ਕਦੇ ਰਜਦਾ ਨਹੀਂ ਅੱਗ ਦੀ ਸਾੜਨ ਦੀ ਭੁੱਖ ਕਦੇ ਬਾਲਣ ਨਾਲ ਨਹੀਂ ਮਿਟਦੀ ਕੋਈ ਰਾਜਾ ਕਦੇ ਰਾਜ ਕਰਨ ਨਾਲ ਨਹੀਂ ਰਜਿਆ ਭਰੇ ਸਮੁੰਦਰ ਨੂੰ ਸੁੱਕ ਕੀ ਆਖ ਸਕੀਏ ਸਕਦੀ ਹੈ ਭਾਵ ਕਿਤਨੀ ਤਪਸ਼ ਪਈ ਪਵੇ ਪਰੇ ਸਮੁੰਦਰਾਂ ਦੇ ਡੂੰਘੇ ਪਾਣੀਆਂ ਨੂੰ ਸੁੱਕ ਨਹੀਂ ਮੁਕਾ ਸਕਦੀ ਤਿਵੇਂ ਹੀ ਨਾਨਕ ਨਾਮ ਜਪਣ ਵਾਲਿਆਂ
ਦੇ ਅੰਦਰ ਸੱਚੇ ਨਾਮ ਦੀ ਕਿਤਨੀ ਕੁ ਤਾਂਘ ਹੁੰਦੀ ਹੈ, ਇਹ ਗੱਲ ਦੱਸੀ ਨਹੀਂ ਜਾ ਸਕਦੀ। ਮਹਲਾ ਦੂਜਾ ਨਿਹ ਫਲ ਤਸ ਜਨਮਸ ਜਾਵਤ, ਪਰ ਬ੍ਰਹਮ ਨਾ ਨਿਭਤੇ ਸਾਗਰਨ ਸੰਸਾਰਸ ਗੁਰ ਪ੍ਰਸਾਦੀ ਤਰੇ ਕੇ, ਕਰਨ ਕਾਰਨ ਸਮਰਥ ਹੈ ਕਹੋ ਨਾਨਕ ਵਿਚਾਰ, ਕਾਰਨ ਕਰਤੇ ਵਸ ਹੈ ਜਿਨ ਕਰ ਰਖੀ ਤਾਰ। ਜਦ ਤੱਕ ਮਨੁੱਖ ਅਕਾਲ ਪੁਰਖ ਨੂੰ ਨਹੀਂ ਪਛਾਣਦਾ ਤਦ ਤੱਕ ਉਸ ਦਾ ਜਨਮ ਵਿਅਰਥ ਹੈ, ਪਰ ਗੁਰੂ ਦੀ ਕਿਰਪਾ ਨਾਲ ਜੋ ਬੰਦੇ ਨਾਮ ਵਿੱਚ ਜੁੜਦੇ ਹਨ ਉਹ ਸੰਸਾਰ ਦੇ ਸਮੁੰਦਰ ਤੋਂ ਤਰ ਜਾਂਦੇ ਹਨ। ਇਹ ਨਾਨਕ ਜੋ ਪ੍ਰਭੂ ਜਗਤ ਦਾ ਮੂਲ ਸਭ ਕੁਝ ਕਰਨ ਯੋਗ ਹੈ, ਜਿਸ ਕਰਤਾਰ ਦੇ ਵਸ ਜਗਤ ਦਾ ਬਨਾਣਾ ਹੈ, ਜਿਸ ਦੇ ਸਾਰੇ ਜਗਤ ਵਿੱਚ ਆਪਣੀ ਸੱਤਿਆ ਟਿਕਾਈ ਹੋਈ ਹੈ, ਉਸ ਦਾ ਧਿਆਨ ਧਰ। ਪੌੜੀ ਖਸਮੇ ਕੈ ਦਰਬਾਰ ਡਾਢੀ ਵਸਿਆ, ਸੱਚਾ ਖਸਮ ਕਲਾਣ ਕਮਲ ਵਿਕਸਿਆ, ਖਸਮੋ ਪੂਰਾ ਪਾਏ ਮਨੋ ਰਹਿਸਿਆ, ਦੁਸ਼ਮਣ ਖੰਡੇ ਮਾਰ ਸੱਜਣ ਸਰਸਿਆ, ਸੱਚਾ ਸਤਿਗੁਰ ਸੇਵਨ ਸੱਚਾ ਮਾਰਗ ਦੱਸਿਆ, ਸੱਚਾ ਸ਼ਬਦ ਵਿਚਾਰ ਕਾਲ ਵਿਦੁਸਿਆ, ਡਾਢੀ ਕਥੇ ਅਕਥ ਸ਼ਬਦ ਸੁਵਾਰਿਆ, ਨਾਨਕ ਗੁਣ ਗਿਆ ਰਾਸ ਹਰ ਜਿਉ ਮਿਲੇ ਪਿਆਰਿਆ। ਜੋ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ ਉਹ ਸਦਾ ਮਾਲਕ ਦੀ ਹਜ਼ੂਰੀ ਵਿੱਚ ਵਸਦਾ ਹੈ, ਸਦਾ ਕਾਇਮ ਰਹਿਣ ਵਾਲੇ ਖਸਮ ਨੂੰ ਸਲਾਹ ਕੇ ਉਸਦਾ ਹਿਰਦਾ ਕੌਲ ਖਿੜਿਆ ਰਹਿੰਦਾ ਹੈ। ਮਾਲਕ ਤੋਂ ਪੂਰਾ ਮਰਤਬਾ ਭਾਵ ਪੂਰਨ ਅਵਸਥਾ ਹਾਸਲ ਕਰਕੇ ਉਹ ਅੰਦਰੋਂ ਉਲਾਸ ਵਿੱਚ ਆਉਂਦਾ ਹੈ, ਕਿਉਂਕਿ ਕਾਮ ਆਦਿਕ ਵਿਕਾਰ ਵੈਰੀਆਂ ਨੂੰ ਉਹ ਅੰਦਰੋਂ ਮਾਰ ਕੇ ਕੱਢ ਦਿੰਦਾ ਹੈ। ਤਾਂ ਫਿਰ ਨਾਮ ਵਿੱਚ ਲੱਗੇ ਉਸਦੇ ਗਿਆਨ ਇੰਦਰੇ ਰੂਪ ਮਿੱਤਰ ਟਹਿਕ ਪੈਂਦੇ ਹਨ, ਇਹ ਗਿਆਨ ਇੰਦਰੇ ਗੁਰੂ ਦੀ ਰਜ਼ਾ ਵਿੱਚ ਤੁਰਨ ਲੱਗ ਜਾਂਦੇ ਹਨ। ਸਤਿਗੁਰੂ ਇਹਨਾਂ ਨੂੰ ਹੁਣ ਜੀਵਨ ਦਾ ਸੱਚਾ ਰਾਹ ਵਿਖਾਲਦਾ ਹੈ। ਸਿਫਤ ਸਲਾਹ ਕਰਨ ਵਾਲਾ ਮਨੁੱਖ ਸੱਚਾ ਗੁਰ ਸ਼ਬਦ ਵਿਚਾਰ ਕੇ ਆਤਮਿਕ ਮੌਤ ਦਾ ਡਰ ਦੂਰ ਕਰ ਲੈਂਦਾ ਹੈ। ਗੁਰੂ ਸ਼ਬਦ ਦੀ ਬਰਕਤ ਨਾਲ ਸੁਧਰਿਆ ਹੋਇਆ ਡਾਢੀ ਅਕਥ ਪ੍ਰਭੂ ਦੇ ਗੁਣ ਗਾਉਂਦਾ ਹੈ। ਇਸ ਤਰ੍ਹਾਂ ਹੇ ਨਾਨਕ ਪ੍ਰਭੂ ਦੇ ਗੁਣਾਂ ਦੀ ਪੂੰਜੀ ਇਕੱਠੀ ਕਰਕੇ ਪਿਆਰੇ ਪ੍ਰਭੂ ਨਾਲ ਮਿਲ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਲੀ ਜੀ ਆਨੰਦ ਸਾਹਿਬ ਪੜ੍ਹੋ। ਵਾਹਿਗੁਰੂ ਜੀਓ ਇੱਕ ਓਂਕਾਰ ਸਤਿਗੁਰ ਪ੍ਰਸਾਦ ਰਾਮ ਕਲੀ ਮਹਿਲਾ ਤੀਜਾ ਆਨੰਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਉਚੀਆਂ ਵਾਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਉਣ ਆਈਆਂ ਸ਼ਬਦੋ ਤੋ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਸਾਰਣਾ ਅੰਗੀਕਾਰ ਉਹ ਕਰੇ ਤੇਰਾ ਕਰ ਸਭ ਸਵਾਰਣਾ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋਂ ਵਿਸਾਰੇ ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਵਾਹਿਗੁਰੂ ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ ਕਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵੇ ਸਦਾ ਸਿਫ ਸਲਾਹ ਤੇਰੀ ਨਾ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ
ਕਰਿ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋਂ ਜਿਸ ਦੀਆਂ ਇਹ ਵਡਿਆਈਆਂ ਕਹੈ ਨਾਨਕ ਸੁਣੋ ਸੰਤੋ ਸ਼ਬਦ ਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਕਰ ਸਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਤਾਰੀਆ ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੇ ਕਹੈ ਨਾਨਕ ਤਹ ਸੁਖ ਹੋਆ ਤਿਤ ਕਰ ਅਨਹਦ ਵਾਚੇ ਆਨੰਦ ਸੁਣੋ ਵਡ ਭਾਗੀਓ ਸਗਲ ਮਨੋਰਥ ਪੂਰੇ ਪਾਰ ਭ੍ਰਮ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਨੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰਤੇ ਜਾਨੀ ਸੁਨਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਿਹਾ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਲੀ ਜੀ ਅਰਦਾਸ ਕਰੋ। ਵਾਹਿਗੁਰੂ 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 ਤੂੰ ਠਾਕੁਰ ਤੁਮ ਪੈ ਅਰਦਾਸ ਜੀਓ ਪਿੰਡ ਸਭ ਹੋ ਤੇਰੀ ਰਾਸ ਤੂੰ ਮਾਤ ਪਿਤਾ ਹਮ ਬਾਰਿਕ ਤੇਰੇ ਤੁਮਰੀ ਕਿਰਪਾ ਮੈਂ ਸੁਖ ਕਨੇਰੇ ਕੋਈ ਨਾ ਜਾਣੈ ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ ਸਗਲ ਸਮਗਰੀ ਤੁਮਰਾ ਸੂਤਰ ਥਾਰੀ ਤੁਮ ਤੇ ਹੋਏ ਸਵਾਗਿਆਕਾਰੀ ਤੁਮਰੀ ਗਤਮੀ ਤੁਮ ਹੀ ਜਾਣੀ ਨਾਨਕ ਦਾ ਸਦਾ ਕੁਰਬਾਨੀ ਵਾਹਿਗੁਰੂ ਤੀਨੇ ਤਾਪ ਨਿਵਾਰਨ ਹਾਰਾ ਦੁਖੰਤਾ ਸੁਖਰਾਸ ਤਾ ਕਉ ਬਿਘਨ ਕਉ ਲਾਗੈ ਜਾ ਕੀ ਪ੍ਰਵਾ ਗਏ ਅਰਦਾਸ ਅਰਦਾਸ ਇੱਕ ਓਂਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਏ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਨਾ ਹੋਏ ਸਹਾਏ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਹੈ ਜਿਸ ਡਿਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਤਾਏ ਸਭ ਥਾਈ ਹੋਏ ਸਹਾਏ ਦਸਵਾਂ ਪਾਤਸ਼ਾਹ ਪੰਨ ਤੇ ਵਾਲੀ ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਏ ਦਸਾਂ ਪਾਤਸ਼ਾਹੀ ਕੀ ਜਾਗਦੀ ਜੋਤ ਤਖਤ ਤੇ ਵਿਰਾਜਮਾਨ ਗੁਰੂ ਪ੍ਰਮਾਣਿਕ ਭਗਤਾਂ ਕੇ ਆਤਮਕ ਸਰੂਪ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਤਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਆਪ ਜੀ ਕੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ 40 ਮੁਕਤੇ ਸ਼ਹੀਦਾਂ ਮੁਰੀਦਾਂ ਹੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਸਤਿਗੁਰੂ ਜੀ ਕਾ ਨਾਮ ਜਪਿਆ ਵਣ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅਨਿਟ ਕੀਤਾ ਤਿਨ੍ਹਾਂ ਪਿਆਰਿਆਂ ਸੱਚੇ ਆਰਿਆਂ ਦੀ ਕਮਾਈ ਵੱਲ ਧਿਆਨ ਤਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਸੀਸ ਦਿੱਤੇ ਵਨ ਵਨ ਕਟਵਾਏ ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜੇ ਆਰਿਆਂ ਨਾਲ ਤਨ ਚਿਰਵਾਏ ਸਿੱਖੀ ਕੇਸਾਂ ਸਵਾਸਾਂ ਨਾਲ ਤੋੜ ਨਿਭਾਈ ਧਰਮ ਨੇ ਹਾਰਿਆ ਤੇਰੇ ਪਾਣੇ ਵਿੱਚ ਇੱਕ ਚਿੱਤ ਡੋਲ ਰਹੇ ਤੇ ਨਾ ਗੁਰਮੁਖ ਪਿਆਰਿਆਂ ਦੀ ਪਵਿੱਤਰ ਕਮਾਈ ਵੱਲ ਧਿਆਨ ਤਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਵਿੱਚ ਇੱਕ ਧਿਆਨ ਤਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ ਚਿਤ ਆਉਣ ਕਾ ਸਦਕਾ ਸਰਬ ਸੁਖ ਹੋਵੈ ਜਾਂ ਜਾਂ ਖਾਲਸਾ ਜੀ ਸਾਹਿਬਾਂ ਤਾਰ ਚਿਆ ਰਿਆ ਏ ਦੇਖ ਦੇਖ ਪਤੇ ਵਿੱਚ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਏ ਗੁਰੂ ਖਾਲਸਾ ਜੀ ਕੇ ਬੋਲ ਪਾਲੇ ਬੋਲੋ ਚ ਵਾਹਿਗੁਰੂ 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 ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਸਾ ਦਾਨ ਪਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ ਚੌਂਕੀਆਂ ਚੰਡੇ ਬੁੰਗੇ ਜੁਗੋ ਜੁ ਅਟਲ ਧਰਮ ਕੇ ਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਾਨ ਨੀਵਾ ਮੱਤ ਉੱਚੀ ਮੱਤ ਤੇ ਰੱਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਪੰਨ ਦੇ ਸਦਾ ਸਹਾਈ ਦਾ ਤਾਰ ਪਿਤਾ ਜੀ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਪੰਥ ਤੋਂ ਜਿਨ੍ਹਾਂ ਨੂੰ ਵਿਛੋੜਿਆ ਗਿਆ ਹੈ ਤਿਨ੍ਹਾਂ ਦੇ ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਪੰਥ ਖਾਲਸਾ ਜੀ ਨੂੰ ਬਖਸ਼ੋ ਪੰਥ ਨੂੰ ਆਪ ਹੀ ਸਿਹਤ ਬਖਸ਼ੋ ਉਦਮ ਬਖਸ਼ੋ ਆਪ ਹੀ ਸੱਚੇ ਪਾਤਸ਼ਾਹ ਦੀ ਸਿਰ ਤੇ ਮੇਰੇ ਭਰੇ ਹੱਥ ਰੱਖ ਕੇ ਘਰ ਸੋਧੋ ਹੇ ਨਿਮਾਣਿਓ ਕੇ ਮਾਣ ਨਿਤਾਣਿਓ ਕੇ ਤਾਣ ਨਿਉਟਿਓ ਕੀ ਓਟ ਨਿਆਸਰਿਓ ਕੇ ਆਸਰੇ ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ ਹੋ ਜਾਗਦੀ ਜੋਤ ਸਰਬ ਕਲਾ ਕੇ ਗਿਆਤੇ ਸਰਬ ਕਲਾ ਭਰਪੂਰ ਆਪ ਜੀ ਦਾ ਹੀ ਬਿਰਧ ਹੈ ਸੱਚੇ ਪਾਤਸ਼ਾਹ ਜੀ ਆਪ ਹੀ ਗੁਰੂ ਨੂੰ ਮਿਲਾ ਕੇ ਆਪ ਹੀ ਆਪਣੇ ਸੇਵਕਾਂ ਜਨਾਂ ਦੇ ਵਿੱਚ ਹਿਰਦਿਆਂ ਵਿੱਚ ਉਤਸ਼ਾਹ ਪੈਦਾ ਕਰਕੇ ਆਪਣੇ ਨਾਮ ਦੀ ਭੁੱਖ ਲਾ ਕੇ ਆਪ ਹੀ ਇਸ ਰਾਹ ਉੱਤੇ ਤੋਰਦੇ ਹੋ ਆਪ ਹੀ ਇਹ ਗੁਣਾਂ ਦੇ ਬਾਣੀ ਭਰਪੂਰ ਜੋ ਗੁਰੂ ਦੇ ਵਚਨ ਹਨ ਸੱਚੇ ਪਾਤਸ਼ਾਹ ਜੀ ਇਸ ਦੀ ਕਮਾਉਣ ਦੀ ਹਿੰਮਤ ਉਦਮ ਉਪਰਾਲਾ ਆਪ ਹੀ ਬਖਸ਼ੋ ਸੱਚੇ ਪਾਤਸ਼ਾਹ ਜੀ ਆਪ ਹੀ ਚੜ੍ਹਦੀ ਕਲਾ ਬਖਸ਼ੋ ਆਪ ਇਹਨਾਂ ਗੁਣਾਂ ਦੇ ਆਪ ਹੀ ਸਾਂਝੀ ਕਰੋ ਸੱਚੇ ਪਾਤਸ਼ਾਹ ਜੀ ਸਾਂਝੀਵਾਲ ਬਣਾਓ ਸੱਚੇ ਪਾਤਸ਼ਾਹ ਇਹ ਗੁਣਾਂ ਦੇ ਤਾਰੀ ਹੋ ਕੇ ਅਸੀਂ ਆਪ ਜੀ ਦੀ ਬਾਣੀ ਦੇ ਨਿਯਮਾਂ ਅਨੁਸਾਰ ਆਪ ਜੀ ਦੀ ਹਜ਼ੂਰੀ ਵਿੱਚ ਹਰ ਵੇਲੇ ਹਾਜ਼ਰ ਨਾਜ਼ਰ ਜਾਣ ਕੇ ਇਸ ਕਵਿ ਵਿੱਚ ਅਸਰਾਰ ਪੈਂਦੇ ਸੱਚੇ ਮਨ ਵਾਚ ਕਰਮ ਕਰਕੇ ਇਸ ਦੁਨੀਆ 'ਚ ਵਿਚਰੀਏ ਸੱਚੇ ਪਾਤਸ਼ਾਹ ਜੀ ਆਪ ਹੀ ਸਹਾਈ ਹੋ ਆਪ ਜੀ ਨੇ ਹੀ ਉਦਮ ਬਖਸ਼ਿਆ ਹੈ ਇਹ ਹੱਥ ਹਫਤਾਵਾਰੀ ਦੀਵਾਨ
ਸੱਚੇ ਪਾਤਸ਼ਾਹ ਜੀ ਉਹ ਗੁਰਦੁਆਰਾ ਟ੍ਰੈਜਰ ਕੋਸਟ ਵੱਲੋਂ ਸੱਚੇ ਪਾਤਸ਼ਾਹ ਜੀ ਉਹ ਜੋ ਆਪ ਜੀ ਦੀ ਸਮਰੱਥਾ ਆਪ ਜੀ ਨੇ ਬਖਸ਼ੀ ਹੈ ਸੱਚੇ ਪਾਤਸ਼ਾਹ ਜੀ ਉਹ ਸੰਗਤਾਂ ਨੇ ਰਲ ਮਿਲ ਕੇ ਆਪ ਜੀ ਦੀ ਆਦ ਬੋਧ ਬਾਣੀ ਸੱਚੇ ਪਾਤਸ਼ਾਹ ਜੀ ਉਹ ਜੋ ਵਿਦਵਾਨਾਂ ਨੇ ਜਿਸ ਦੇ ਜੋ ਜੋ ਇਸ ਦੇ ਅਰਥ ਜੋ ਵਿਆਕਰਣ ਕੀਤੇ ਹਨ ਸੱਚੇ ਪਾਤਸ਼ਾਹ ਜੀ ਉਹ ਉਸ ਨੂੰ ਪੜ੍ਹ ਕੇ ਆਪਣੇ ਮਨ ਵਿੱਚ ਇਸ ਬਾਣੀ ਨੂੰ ਆਧਾਰ ਬਣਾ ਕੇ ਸਮਝਣ ਦੀ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਟੰਗੇ ਹੱਥਾਂ ਦੇ ਆਪ ਜੀ ਨੇ ਹੀ ਉਦਮ ਬਖਸ਼ੇ ਹਨ ਆਪ ਹੀ ਉਪਰਾਲੇ ਲੜੀਵਾਰ ਜੋ ਪਾਠ ਚੱਲ ਰਹੇ ਹਨ ਸੱਚੇ ਪਾਤਸ਼ਾਹ ਜੀ ਉਹ ਇਸ ਸਹਿਜ ਪਾਠ ਵਿੱਚ ਸਹਿਜ ਸੰਤੋਖ ਬਖਸ਼ੋ ਸੱਚੇ ਪਾਤਸ਼ਾਹ ਜੀ ਉਹ ਆਪ ਜੀ ਨਾਲ ਬਾਣੀ ਆਵੇ ਆਪ ਆਪਣੇ ਆਪਣੇ ਬੱਚਿਆਂ ਕੋਲੋਂ ਆਪ ਜੀ ਦੇ ਬੱਚਿਆਂ ਪ੍ਰਤੀ ਅਨੇਕਾਂ ਬੇਅਦਬੀਆਂ ਤਰੁੱਟੀਆਂ ਖਾਮੀਆਂ ਹੋ ਗਈਆਂ ਹਨ ਆਪ ਜੀ ਦੇ ਗਾਦ ਬੋਧ ਬਾਣੀ ਪੜ੍ਹਦੇ ਹਾਂ ਆਪ ਅਸੀਂ ਅਸਮਰਥ ਬੱਚੇ ਹਾਂ ਆਪ ਹੀ ਸਮਰੱਥਾ ਸੋਝੀ ਦਾਨ ਬਖਸ਼ੋ ਸੱਚੇ ਪਾਤਸ਼ਾਹ ਜੀ ਉਹ ਆਪ ਜੀ ਨਾਲ ਬਾਣੀ ਆਵੇ ਚਰਨਾਂ ਵਿੱਚ ਨਿਵਾਸ ਹੋ ਸਕੇ ਸਿੱਖ ਪਰਦੇ ਸੁਣਦੇ ਸਰਬੱਤ ਲਾਹਾਵੰਦ ਹੋ ਸਕਣ ਸੱਚੇ ਪਾਤਸ਼ਾਹ ਜੀ ਉਹ ਆਪ ਹੀ ਮਿਹਰ ਕਰੋ ਆਪ ਹੀ ਤਰਸ ਖਾਓ ਆਪਣੇ ਹੁਕਮ ਬਖਸ਼ੋ ਹੁਕਮ ਤੇ ਚੱਲਣ ਦੀ ਸਮਰੱਥਾ ਬਖਸ਼ੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਰਬੱਤ ਤੋਂ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਕਿਰਤ ਕਿਰਤ ਪ੍ਰਭ ਆਇਆ ਪੜਿਆ ਤੋਂ ਸ਼ਰਨ ਆਈ ਨਾਨਕ ਕੀ ਪ੍ਰਭ ਬੇਨਤੀ ਗੁਰੇ ਆਪਣੀ ਭਗਤੀ ਲਾਈ ਸੱਚਾ ਸੱਚਾ ਪਾਤਸ਼ਾਹ ਸਿਰਸਾਹਾਂ ਦੇ ਸਾਹੋ ਜਿਸ ਪਾਸ ਬੈਠਿਆ ਸੋਈ ਹੈ ਸਭਨਾਂ ਦਾ ਵਿਸਾਹੋ ਅੰਗ ਨੰਬਰ 611 612 ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸੱਜਣ ਸੱਚਾ ਪਾਤਸ਼ਾਹ ਸ੍ਰੀ ਸਾਹਾਂ ਦੇ ਸਾਹੋ ਸੁਰਤ ਮਹਲਾ ਪੰਜਵਾਂ ਘਰ ਦੀ ਜਾ ਚੌਕ ਦੇ ਓਂਕਾਰ ਸਤਿਗੁਰ ਪ੍ਰਸਾਦ ਏਕ ਪਿਤਾ ਏਕ ਸਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਸੁਣ ਮੀਤਾ ਜੀਓ ਹਮਾਰਾ ਬਲ ਬਲ ਜਾਸੇ ਹਰ ਦਰਸ਼ਨ ਦਿਓ ਦਿਖਾਈ ਸੁਣ ਮੀਤਾ ਤੂਰੀ ਕਬਲ ਜਾਈ ਹੇ ਮਨ ਤੇਰਾ ਭਾਈ ਰਾਉ ਆਮ ਲੋ ਆਮਲ ਮਲ ਤੋਂ ਆ ਏ ਮਨ ਤੈ ਕੂ ਦੇਸਾ ਸੁਣ ਮੀਤਾ ਹਉ ਤੇਰੀ ਸ਼ਰਨ ਆਈ ਆਇਆ ਪ੍ਰਭ ਮੇਰਾ ਦੇਵੋ ਉਪਦੇਸਾ ਮਨ ਕੀਜੇ ਸ਼ਰਨ ਪੁਰੀ ਜੈ ਕਰਾ ਸੋ ਭਲਾ ਮਨਾਈਏ ਸੁਣ ਮੀਤਾ ਜੀਉ ਪਿੰਡ ਸਭ ਤਨ ਹਰ ਕੀ ਜੈ ਇਹ ਦਰਸ਼ਨ ਹਰ ਜੀਉ ਪਾਈਏ ਇਹੋ ਅਨੁਗ੍ਰਹਿ ਪ੍ਰਸਾਦ ਸੰਤਨ ਕੈ ਹਰ ਨਾਮ ਹੈ ਬੀਠਾ ਜਨ ਨਾਨਕ ਗੁਰ ਕਿਰਪਾ ਤਾਰੀ ਸਭ ਅਕਲ ਨਿਰੰਜਨ ਡੀਠਾ ਇਹੋ ਅਨੁਗ੍ਰਹਿ ਪ੍ਰਸਾਦ ਸੰਤਨ ਕੈ ਹਰ ਨਾਮ ਹੈ ਮੀਠਾ ਜਨ ਨਾਨਕ ਗੁਰ ਕਿਰਪਾ ਤਾਰੀ ਸਭ ਅਕਲ ਨਿਰੰਜਨ ਹਾਂ ਡੀਠਾ ਅਕੁਲ ਅਕੁਲ ਜਿਹਦਾ ਕੁਲ ਕੋਈ ਨਹੀਂ ਅਕਲ ਨਹੀਂ ਅਕੁਲ ਪਿਓ ਅਨੁਗ੍ਰਹਿ ਪ੍ਰਸਾਦ ਸੰਤਨ ਕਾ ਹਰ ਨਾਮਾ ਹੈ ਮੀਠਾ ਜਨ ਨਾਨਕ ਕਉ ਕਉ ਕਿਰਪਾ ਤਾਰੀ ਸਭ ਅਕੁਲ ਨਿਰੰਜਨ ਡੀਠਾ ਤਾਂ ਉਹਦਾ ਕੋਈ ਮਾਇਆ ਵਾਲਾ ਕੁਲ ਨਹੀਂ ਹੈ ਨਾ ਸੋ ਉਹ ਅਕੁਲ ਹੈ ਕੁਲ ਜੋ ਸੁਰਮਹਲਾ ਰਹਿਤਾ ਪੰਜਵਾਂ ਘਰ ਦੂਜਾ ਚੌਪ ਦੇ ਏਕ ਓਂਕਾਰ ਸਤਿਗੁਰੂ ਪ੍ਰਸਾਦ ਏਕਸ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ हाँ हाँ पढ़ो दोबारा देखो एक पिता एकस के हम बारिक तू मेरा गुर पहाई एक पिता एकस के हम बारक तू मेरा गुर पहाई सुन मीता जियो हमारा बल बल जासी हर हाँ दर्शन सुन मीता जियो हमारा बल बल जासी हर दर्शन देहो दिखाई सुन मीता तुरी कौ बल जाई एह मन तेरा भाई रहाओ पाव मलोवा मल मल धोवा ए मन तै कू देसा सुन मीता हाँ तेरी शरणाई आया प्रभु मिलो देहो उपदेशा मां न कीजै शरण परी जै करे सो भला मनाइय सुन मीता जियो पिंड सब तन अर्पीजै इयो दर्शन हर जियो पाईय पयो अनुग्रह प्रसाद संतन कै हर नामा है मीठा जन नानक कौ गुर कृपा तारी सब अकुल निरंजन दीठा ਇਹਦੀ ਵਿਆਖਿਆ ਕਰੋ। वाहिगुरु जियो वाहिगुरु वाहिगुरु जियो अः एक ओंकार सतगुर प्रसाद सोरठ महला पंजवा घर दूजा चौपदे एक पिता एकस के हम बारिक तू मेरा गुरहाई
ਇੱਥੇ ਅਰਦਾਸ ਕੀਤੀ ਜਾ ਰਹੀ ਹੈ, ਚੇਤਾ ਕਰਾਇਆ ਜਾ ਰਿਹਾ ਗੁਰੂ ਨੂੰ ਕਿ ਸਾਡਾ ਦੋਨਾਂ ਦਾ ਪਿਤਾ ਇੱਕੋ ਹੀ ਹੈ, ਇੱਕੋ ਹੀ ਪ੍ਰਭੂ ਪਿਤਾ ਹੈ, ਅਸੀਂ ਇੱਕੋ ਪ੍ਰਭੂ ਪਿਤਾ ਦੇ ਬੱਚੇ ਹਾਂ ਤੇ ਤੂੰ ਮੇਰਾ ਗੁਰਹਾਈ ਵੀ ਹੈ। ਸੁਣ ਮੀਤਾ, ਜਿਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਹੇ ਮਿੱਤਰ, ਇੱਕੋ ਹੀ ਪ੍ਰਭੂ ਪਿਤਾ ਹੈ, ਅਸੀਂ ਇੱਕੋ ਪ੍ਰਭੂ ਪਿਤਾ ਦੇ ਬੱਚੇ ਹਾਂ, ਫਿਰ ਤੂੰ ਮੇਰਾ ਗੁਰਹਾਈ ਵੀ ਹੈ, ਮੈਨੂੰ ਪਰਮਾਤਮਾ ਦਾ ਦਰਸ਼ਨ ਕਰਾ ਦੇ, ਮੇਰੀ ਜਿੰਦ ਤੇਥੋਂ ਮੁੜ ਮੁੜ ਸਦਕੇ ਜਾਇਆ ਕਰੇਗੀ। ਸੁਣ ਮੀਤਾ, ਧੂਰੀ ਕੌ ਬਲ ਜਾਈ। ਹੇ ਮਿੱਤਰ, ਮੇਰੀ ਬੇਨਤੀ ਸੁਣ, ਮੈਂ ਤੇਰੇ ਚਰਨਾਂ ਦੀ ਧੂੜ ਤੋਂ ਕੁਰਬਾਨ ਜਾਂਦਾ ਹਾਂ। ਧੂੜ ਚਰਨਾਂ ਦੀ ਧੂੜ, ਸਿੱਖਿਆ ਗੁਰੂ ਦੀ। ਹੇ ਮਿੱਤਰ, ਮੇਰੀ ਬੇਨਤੀ ਸੁਣ, ਮੈਂ ਤੇਰੇ ਚਰਨਾਂ ਦੀ ਧੂੜ ਤੋਂ ਕੁਰਬਾਨ ਜਾਂਦਾ ਹਾਂ। ਇਹ ਮਨ ਤੇਰਾ ਭਾਈ, ਮਨ ਕਰਕੇ ਆਪਣਾ ਮਨ ਨਿਵਾਰਨਾ ਗੁਰੂ ਅੱਗੇ, ਤਾਂ ਕਿ ਗੁਰੂ ਦੀ ਮੱਤ ਆ ਜਾਏ ਉਸ ਵਿੱਚ, ਮਨ ਨੀਵਾਂ ਹੋ ਜਾਏ। ਹੇ ਭਰਾ, ਮੈਂ ਆਪਣਾ ਇਹ ਮਨ, ਦੈਟ ਮੀਨਸ ਆਪਣੀ ਮਰਜ਼ੀ, ਮੈਂ ਤੇਰੀ ਮਰਜ਼ੀ ਮੰਨਣ ਨੂੰ ਤਿਆਰ ਹਾਂ। ਹੇ ਭਰਾ, ਮੈਂ ਆਪਣਾ ਇਹ ਮਨ ਤੇਰਾ ਆਗਿਆਕਾਰ ਬਣਾਉਣ ਨੂੰ ਤਿਆਰ ਹਾਂ। ਰਹਾ ਪਾਵ ਮਲੋਵਾਂ, ਮਲ ਮਲ ਧੋਵਾਂ, ਇਹ ਮਨ ਤੈਕੂ ਦੇਸਾਂ। ਹੇ ਮਿੱਤਰ, ਮੈਂ ਤੇਰੇ ਦੋਵੇਂ ਪੈਰ ਮਲਾਂਗਾ, ਦੈਟ ਮੀਨਸ ਪੂਰਨ ਤੌਰ ਤੇ ਮੈਂ ਤੇਰਾ ਗਿਆਨ ਅਪਣਾਵਾਂਗਾ, ਇਹਨਾਂ ਨੂੰ ਮਲ ਮਲ ਕੇ ਧੋਵਾਂਗਾ, ਦੈਟ ਮੀਨਸ ਮੈਂ ਇਹਨਾਂ ਨੂੰ ਆਪਣੇ ਮਨ ਨੂੰ ਮਾਂਜਾਂਗਾ, ਤੇਰੇ ਚਰਨਾਂ ਦੇ, ਤੇਰੇ ਸ਼ਬਦ ਦੇ, ਗੁਰੂ ਸਿੱਖਿਆ ਦੀ ਰਾਹੀਂ ਮੈਂ ਆਪਣੇ ਮਨ ਦੀ ਕਠੋਰਤਾ ਨੂੰ, ਮਨ ਦੇ ਕ੍ਰੋਧ ਨੂੰ, ਮਨ ਦੀ ਹਉਮੈ ਨੂੰ ਧੋਵਾਂਗਾ, ਮੈਂ ਆਪਣੇ ਆਪਣਾ ਇਹ ਮਨ ਤੈਨੂੰ ਤੇਰੇ ਹਵਾਲੇ ਕਰ ਦਿਆਂਗਾ, ਤਾਂ ਕਿ ਮੈਂ ਤੇਰੀ ਮਰਜ਼ੀ ਦੇ ਅਧੀਨ ਤੇਰਾ ਸੇਵਕ ਬਣ ਕੇ, ਤੇਰਾ ਗੁਲਾਮ ਬਣ ਕੇ ਤੇਰੇ ਰਾਹ ਉੱਤੇ ਤੁਰਾਂਗਾ। ਸੁਣ ਮੀਤਾ, ਹਾਂ ਤੇਰੀ ਸ਼ਰਨਾਈ ਆਇਆ, ਸ਼ਰਨਾਈ ਆਈ ਦੀ ਜਦੋਂ ਦੁਨੀਆ ਵੱਲੋਂ ਡਰ ਡਰ ਹੋਵੇ ਕਿਸੇ ਦੀ ਸ਼ਰਨ ਲਈ ਦੀ। ਸੋ ਸੁਣ ਮੀਤਾ, ਇਹ ਤੂੰ ਮੇਰਾ ਮਿੱਤਰ ਹੈ, ਹਾਂ ਤੇਰੀ ਸ਼ਰਨਾਈ ਆਇਆ, ਪ੍ਰਭ ਮਿਲੋ ਦੇਹੋ ਉਪਦੇਸ਼ਾ। ਉਪਦੇਸ਼ ਦੀ ਗੱਲ ਆ ਗਈ, ਹੁਣ ਪਤਾ ਲੱਗ ਗਿਆ ਚਰਨ ਧੂੜੀ ਕੀ ਸੀਗੀ। ਹੇ ਮਿੱਤਰ, ਮੇਰੀ ਬੇਨਤੀ ਸੁਣ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਨੂੰ ਅਜਿਹਾ ਉਪਦੇਸ਼ ਦੇ ਕਿ ਪ੍ਰਭੂ ਨੂੰ ਮਿਲ ਸਕਾਂ, ਤਾਂ ਕਿ ਦੁਨੀਆ ਦਾ ਭੈ ਡਰ ਖਤਮ ਹੋ ਜਾਏ ਤੇ ਪਰਮਾਤਮਾ ਦੇ ਭਾਵ ਅਦਬ ਵਿੱਚ ਆ ਸਕਾਂ। ਮਾਨ ਨਾ ਕੀਜੈ, ਅੱਗੋਂ ਜਵਾਬ ਕੀ ਮਿਲਦਾ, ਮਾਨ ਨਾ ਕੀਜੈ, ਸ਼ਰਨ ਭਰੀ ਜੈ, ਕਰੈ ਸੋ ਭਲਾ ਮਨਾਈਐ। ਗੁਰਮੁਖ ਪ੍ਰਭੂ ਮਿਲਾਪ ਦੀ ਜੁਗਤ ਦੱਸਦਾ ਹੈ। ਹੇ ਮਿੱਤਰ ਸੁਣ, ਕਿਸੇ ਕਿਸਮ ਦਾ ਅਹੰਕਾਰ ਨਹੀਂ ਕਰਨਾ ਚਾਹੀਦਾ, ਪ੍ਰਭੂ ਦੀ ਸ਼ਰਨ ਪਏ ਰਹੀ ਚ ਰਹਿਣਾ ਚਾਹੀਦਾ ਹੈ, ਕਿਉਂਕਿ ਦੁਨੀਆ ਦੇ ਵਿਕਾਰਾਂ ਵਿੱਚੋਂ ਡਰ ਸਹਿਮ ਮੁਕਾਉਣ ਦਾ ਪ੍ਰਭੂ ਦਾ ਓਟ ਆਸਰਾ ਲੈਣਾ ਪੈਂਦਾ ਹੈ। ਜੋ ਕੁਝ ਪਰਮਾਤਮਾ ਕਰ ਰਿਹਾ ਹੈ, ਵਿਕਾਰ ਕਿੱਦਾਂ ਪੈਦਾ ਹੁੰਦੇ, ਕ੍ਰੋਧ ਕਿਉਂ ਪੈਦਾ ਹੁੰਦਾ, ਕਿਉਂਕਿ ਪਸੰਦ ਨਹੀਂ ਆਉਂਦਾ ਜੋ ਪਰਮਾਤਮਾ ਦਾ ਹੁਕਮ ਹੈ। ਹੰਕਾਰ ਕਿਉਂ ਹੁੰਦਾ, ਲੱਗਦਾ ਆਪ ਕੀਤਾ ਹੈ, ਇਸ ਕਰਕੇ ਹੰਕਾਰ ਹੁੰਦਾ ਆਪਣੇ ਮਾਨ ਦੇ ਉੱਤੇ। ਤੋ ਇਸ ਕਰਕੇ ਗੁਰੂ ਮਹਾਰਾਜ ਇੱਥੇ ਸਮਝਾ ਰਹੇ ਨੇ, ਮਾਨ ਨਾ ਕੀ ਜਾ, ਕਿਸੇ ਚੀਜ਼ ਨੂੰ ਆਪਣਾ ਕਰਮ ਨਾ ਸਮਝ ਲਈ, ਪਰਮਾਤਮਾ ਦੀ ਬਖਸ਼ਿਸ਼ ਨਾਲ ਜੇ ਤੂੰ ਕੋਈ ਚੰਗਾ ਕਰ ਰਿਹਾ ਤੇ ਪਰਮਾਤਮਾ ਦੀ ਬਖਸ਼ਿਸ਼ ਹੈ। ਸੋ ਸ਼ਰਨ ਭਰੀ ਜੈ ਭਲੇ ਸੋ ਕਰਾ ਮਨ ਕਰੈ ਸੋ ਭਲਾ ਮਨਾਈਐ, ਭਲਾ ਉਹਦਾ ਪਰਮਾਤਮਾ ਦੀ ਵਡਿਆਈ ਕਰ, ਪ੍ਰਭੂ ਦੀ ਚਰਨ ਸ਼ਰਨ ਪਏ ਰਹਿਣਾ ਚਾਹੀਦਾ ਹੈ, ਜੋ ਕੁਝ ਪਰਮਾਤਮਾ ਕਰ ਰਿਹਾ ਹੈ ਉਸ ਨੂੰ ਭਲਾ ਕਰਕੇ ਮੰਨਣਾ ਚਾਹੀਦਾ ਹੈ। ਸੁਣ ਮੀਤਾ, ਜੀਓ ਪਿੰਡ ਸਭ ਤਨ ਅਰਪੀ ਜੈ, ਜੀਓ ਆਪਣੇ ਅੰਦਰਲੀ ਜੋ ਮਰਜ਼ੀ ਹੈ, ਜੀ ਜੋ ਜੀ ਚਾਹੁੰਦਾ ਹੈ, ਪਿੰਡ ਇਹ ਸਰੀਰ, ਤਨ ਮੈਨੇ ਜੋ ਵੀ ਕਰਮ ਇੰਦਰੇ ਹਨ, ਅੱਖਾਂ ਪੈਰ ਹੱਥ ਜੋ ਚੱਲਣੇ ਹਨ ਦੁਨੀਆਂ ਵਿੱਚ, ਜਿਨ੍ਹਾਂ ਨੇ ਵਿਚਰਨਾ ਹੈ, ਕੀ ਸੁਣਨਾ ਹੈ, ਕੀ ਬੋਲਣਾ ਹੈ, ਕੀ ਦੇਖਣਾ ਹੈ, ਉਹ ਸਭ ਗੁਰੂ ਦੀ ਰਜ਼ਾ ਵਿੱਚ ਜੋ ਗੁਰੂ ਕਹਿੰਦਾ ਹੈ ਉਸ ਚੀਜ਼ ਨੂੰ ਮੰਨਣਾ ਹੈ। ਅਰਪੀ ਜੈ, ਇਕੱਲਾ ਨਹੀਂ ਸਿਰਫ ਆਪਣੀ ਮਰਜ਼ੀ ਤਿਆਗ ਦਿੱਤੀ, ਜੋ ਜਿੰਨੀਆਂ ਬਿਰਤੀਆਂ ਹਨ, ਜੋ ਇੰਦਰੀਆਂ ਦੀਆਂ ਜਿਤਨੀਆਂ ਬਿਰਤੀਆਂ ਪਰਮਾਤਮਾ ਨੇ ਦਿੱਤੀਆਂ, ਉਹ ਸਭ ਗੁਰੂ ਦੇ ਅਧੀਨ, ਇਉਂ ਦਰਸ਼ਨ ਹਰ ਜੀਉ ਪਾਈਐ। ਸੋ ਪਰਮਾਤਮਾ ਫਿਰ ਹਾਜ਼ਰ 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 ਹਜ਼ੂਰ ਨਜ਼ਰ ਆਉਂਦਾ ਹੈ, ਸਭ ਵਿੱਚ ਦਿਖਦਾ ਹੈ, ਜੋ ਬੋਲ ਬੋਲਦੇ ਹਾਂ ਉਹਦੇ ਵਿੱਚ ਪਰਮਾਤਮਾ ਦਾ ਪਿਆਰ ਉਗੜਦਾ ਹੈ, ਜੋ ਵੇਖਦੇ ਹਾਂ ਉਹਦੇ ਵਿੱਚ ਪਰਮਾਤਮਾ ਦਿਖਾਈ ਦਿੰਦਾ ਹੈ, ਉਹ ਪਰਮਾਤਮਾ ਦੀ ਹਾਜ਼ਰ ਹਜ਼ੂਰੀ ਹੋ ਗਈ, ਉਹ ਦਰਸ਼ਨ ਹੋ ਗਿਆ, ਅੱਖਾਂ ਨੂੰ ਦਰਸ਼ਨ ਹੋ ਗਿਆ, ਕੰਨਾਂ ਨੂੰ ਦਰਸ਼ਨ ਹੋ ਗਿਆ, ਬੋਲਾਂ ਨੂੰ ਦਰਸ਼ਨ ਹੋ ਗਿਆ। ਹੇ ਮਿੱਤਰ ਸੁਣ, ਕਿਸੇ ਕਿਸਮ ਦੀ ਅਹੰਕਾਰ ਨਹੀਂ ਕਰਨਾ ਚਾਹੀਦਾ, ਪ੍ਰਭੂ ਦੀ ਸ਼ਰਨ ਪਏ ਰਹਿਣਾ ਚਾਹੀਦਾ ਹੈ, ਜੋ ਕੁਝ ਪਰਮਾਤਮਾ ਕਰ ਰਿਹਾ ਹੈ ਉਸ ਨੂੰ ਭਲਾ ਕਰਕੇ ਮੰਨਣਾ ਚਾਹੀਦਾ ਹੈ, ਇਹ ਜਿੰਦ ਤੇ ਇਸ ਸਰੀਰ ਸਭ ਕੁਝ ਉਸਦੀ ਭੇਟਾ ਕਰ ਦੇਣਾ ਚਾਹੀਦਾ ਹੈ, ਇਸ ਤਰ੍ਹਾਂ ਪਰਮਾਤਮਾ ਨੂੰ ਲੱਭ ਸਕੀਦਾ ਹੈ। ਪਇਓ ਉਨੋ ਗੁਰ ਪ੍ਰਸਾਦ ਸੰਤਨ ਕਹਿ, ਹਰ ਨਾਮਾ ਹੈ ਮੀਠਾ, ਹੁਕਮ ਉਹਦਾ ਮਿੱਠਾ ਨਹੀਂ ਲੱਗਦਾ, ਹਰ ਵੇਲੇ ਬੜੀ ਬੜੀ ਕੌੜਾ ਲੱਗਦਾ। ਹੇ ਮਿੱਤਰ, ਸੰਤ ਜਨਾਂ ਦੀ ਕਿਰਪਾ ਨਾਲ ਜਿਸ ਮਨੁੱਖ ਉੱਤੇ ਪ੍ਰਭੂ ਦੀ ਮਿਹਰ ਹੋਵੇ, ਉਸਨੂੰ ਪਰਮਾਤਮਾ ਦਾ ਨਾਮ ਪਿਆਰਾ ਲੱਗਣ ਲੱਗ ਜਾਂਦਾ ਹੈ, ਉਸਨੂੰ ਉਹਦਾ ਹਰ ਹਰ ਹੁਕਮ ਮਿੱਠਾ ਲੱਗਦਾ ਹੈ, ਜਬ ਬਦੋ ਚੱਟੀ ਨਹੀਂ ਉਹ ਮੰਨਦਾ ਹੁਕਮ ਨੂੰ, ਕਿ ਮੰਨਣਾ ਪੈਂਦਾ।
ਪਰ ਉਹਨੂੰ ਅਨੁਗ੍ਰਹਿ ਉਹਦੇ ਹਿਰਦੇ ਵਿੱਚ ਉਹਨੂੰ ਜਦੋਂ ਮਿਹਰ ਹੋ ਜਾਂਦੀ ਹੈ, ਪਰਮਾਤਮਾ ਦੀ ਅਨੁਗ੍ਰਹਿ ਹੋ ਜਾਂਦਾ, ਕਿਰਪਾ ਹੋ ਜਾਂਦੀ ਹੈ, ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਪ੍ਰਸਾਦ ਵੀ ਅਨੁਗ੍ਰਹਿ ਵੀ ਦੋਨੋਂ ਇੱਕੋ ਹੀ ਲਫ਼ਜ਼ ਨੇ, ਤਾਂ ਉਹਨੂੰ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਮਿਹਰ ਨਾਲ ਪਰਮਾਤਮਾ ਦਾ ਹੁਕਮ ਮਿੱਠਾ ਲੱਗਣਾ ਸ਼ੁਰੂ ਹੁੰਦਾ ਹੈ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਫਿਰ ਗੁਰੂ ਮਹਾਰਾਜ ਨੇ ਦੱਸਦਾ ਕਿ ਪ੍ਰਸਾਦ ਤੇ ਅਨੁਗ੍ਰਹਿ ਕਿਰਪਾ ਹੈ, ਗੁਰ ਕਿਰਪਾ ਧਾਰੀ ਸਭ ਅਕੁਲ ਨਿਰੰਜਨ ਡੀਠਾ। ਨਿਰੰਜਨ ਹੋ ਗਿਆ ਜੋ ਮਾਇਆ ਤੋਂ ਰਹਿਤ ਹੈ, ਜੋ ਨਿਰੰਕਾਰ ਰੂਪ ਵਿੱਚ ਸਾਡੇ ਸਭ ਅੰਦਰ ਵਸਦਾ ਹੈ, ਉਹ ਦਿਖਣਾ ਸ਼ੁਰੂ ਹੁੰਦਾ ਹੈ। ਮਾਇਆ ਤੇ ਵਿਵਹਾਰ ਰੂਪੀ ਹੈ, ਮਾਇਆ ਜੋ ਪਰਮਾਤਮਾ ਨੇ ਦਿਖਾ ਰਿਹਾ ਉਹ ਤੇ ਬੜੇ ਤਰੀਕਿਆਂ ਨਾਲ ਹੈ। ਸੋ ਇਸ ਕਰਕੇ ਉਹਦੇ ਪਿੱਛੇ ਜੋ ਸਤਾ ਚੱਲ ਰਹੀ ਹੈ, ਜਿਹਦੇ ਬਾਰੇ ਆਪਾਂ ਅੱਜ ਪੜ੍ਹਿਆ ਪੌੜੀਆਂ 'ਚ, ਉਹ ਪਰਮਾਤਮਾ ਉਸ ਜੋ ਮਾਇਆ ਤੋਂ ਰਹਿਤ ਹੈ। ਹੇ ਮਿੱਤਰ, ਦਾਸ ਨਾਨਕ ਉੱਤੇ ਗੁਰੂ ਨੇ ਕਿਰਪਾ ਕੀਤੀ ਤਾਂ ਨਾਨਕ ਨੂੰ ਹਰ ਥਾਂ ਪ੍ਰਭੂ ਦਿਸਣ ਲੱਗ ਪਿਆ, ਜਿਸ ਦੀ ਪਤਾ ਲੱਗ ਗਿਆ ਦਰਸ਼ਨ ਕੀ ਹੈ ਪਰਮਾਤਮਾ ਦੇ। ਪਰਮਾਤਮਾ ਹਰ ਵੇਲੇ ਦਿਖਣਾ ਸ਼ੁਰੂ ਹੋ ਜਾਏ ਹਰ ਚੀਜ਼ ਵਿੱਚ, ਜਿਸ ਦੀ ਕੋਈ ਖਾਸ ਕੁਲ ਨਹੀਂ ਤੇ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਸੋ ਇਸ ਦਾ ਮਤਲਬ ਕੋਈ ਉੱਚੀ ਨੀਵੀਂ ਜਾਤ, ਮਾਨਵੀ ਸਮਦ੍ਰਿਸ਼ਟੀ, ਕਿਸੇ ਨਾਲ ਉੱਚਾ ਨੀਵਾ ਬੋਲ, ਦੈਟ ਮੀਨਸ ਪਰਮਾਤਮਾ ਦੀ ਕੋਈ ਖਾਸ ਕੁਲ ਨਹੀਂ ਕਿ ਉੱਚਿਆਂ ਵਿੱਚ ਜ਼ਿਆਦਾ ਹੈ ਤੇ ਨੀਵਿਆਂ 'ਚ ਘੱਟ ਹੈ, ਤੇ ਹੰਕਾਰੀਆਂ 'ਚ ਘੱਟ ਹੈ ਤੇ ਦੂਜਿਆਂ 'ਚ ਵੱਧ ਹੈ। ਉਹ ਸਾਡੀ ਸਮਦ੍ਰਿਸ਼ਟੀ ਆਪਣੀ ਕਰਨ ਦੀ ਲੋੜ ਹੈ ਕਿ ਪਰਮਾਤਮਾ ਹਰ ਵੇਲੇ ਦੇਖਣ ਲੱਗ ਪਾਜੇ ਕਿ ਪਰਮਾਤਮਾ ਦੀ ਆਪਣੀ ਕੋਈ ਖਾਸ ਕੁਲ ਨਹੀਂ ਹੈ, ਪਰਮਾਤਮਾ ਅਕੁਲ ਹੈ। ਸੋ ਇਸ ਕਰਕੇ ਸਰਵ ਵਿਆਪਕ ਹੈ, ਸਭ ਵਿੱਚ ਹੈ ਤੇ ਨਿਰੰਜਨ ਰੂਪ 'ਚ ਬੈਠਾ। ਸੋ ਮਾਇਆ ਦੇ ਬਹਰੂਪੀ ਤੋਂ ਪਰਾਂ ਹੋ ਕੇ ਉਸਦੀ ਜੋ ਸਤਾ ਚੱਲ ਰਹੀ ਹੈ ਸਭ ਦੇ ਵਿੱਚ, ਉਸ ਵੱਲ ਧਿਆਨ ਜੋੜ ਕੇ ਹਰ ਵੇਲੇ ਆਪਣੇ ਆਪ ਨੂੰ ਬਚਾਉਣਾ ਹੈ। ਉਹ ਚਾਰ ਅੱਗ ਦੀਆਂ ਨਦੀਆਂ ਜੋ ਅੱਜ ਆਪ ਪੜੀਆਂ, ਗੁਰੂ ਬਖਸ਼ਿਸ਼ ਕਰੇ, ਗੁਰੂ ਅੱਗੇ ਬੇਨਤੀ ਸਾਨੂੰ ਵੀ ਆ ਜਾਏ, ਗੁਰੂ ਸਿਖਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਵਿੰਦਰ ਜੀ ਚੁਪਾਇਆ ਸਾਹਿਬ ਸ਼ੁਰੂ ਕਰੋ। ਪਾਤਸ਼ਾਹੀ ਦਸਵੀਂ ਕਵੀ ਉਵਾਚ ਬੇਨਤੀ ਚੁਪਾਈ, ਅਮਰੀ ਕਰੋ ਹਾਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਤਬ ਚਰਨਨ ਮਨ ਰਹੇ ਹਮਾਰਾ, ਅਪਨਾ ਜਾਨ ਕਰੋ ਪ੍ਰਿਤ ਪਾਰਾ। हमरे दुस्सह है तुम खाओ हो, आप हाथ मोहे बचाओ, सुखी वसै मोरो परिवार, सेवक सिख सब है करतारा। ਮੋਰ ਇੱਛਾ ਨਿਜ ਕਰਦੇ ਕਰਿਆ, ਸਭੈ ਰਿਨ ਕੋ ਆਜ ਸੰਗਰੀਆ, ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। तुम्हें छाड़ कोई अवर ना त्या हूं, जो अवर चाहूं सो तुम ते पाऊं, सेवक सिख हमारे तारी हैं, चुन चुन छत्र हमारे मारी हैं। आभाते मुझे वरिया, मरण काल का त्रास निवरिया, पूजो सदा हमारे पच्छा, श्री अस्तु जी करियो रक्षा। राख ले हो मैं रखनहारे, साहिब सन सहाय प्यारे, दीन बंद दुष्टन के हंता, तुम हो पूरी चतुरता से कंता। काल पाए ब्रह्मा भक्तरा, काल पाए शिव जी अवतरा, काल पाए कर विषण प्रकाशा, सगल काल का किया तमाशा। जवन काल जोगी शिव की हो, वेदराज ब्रह्मा ज्योति हो, जवन काल सब लोग सवारा, नमस्कार है पाए हमारा। जवन काल सब जगत बनायो, देवदा चर्जन उपजायो, आदत ते कै अवतारा, सोई गुरु समझो हमारा। नमस्कार तिसी को हमारी, सकल प्रजा जिन आप सवारी, शिवकुण को शिवकुण सुख दियो, शत्रुण को पल मोह भद कियो। प्रकट के अंतर की जानत, भले बुरे की पीर पछानत, चीटी ते कंचर स्थूला, सब पर कृपा कुंचर, दृष्टि। कुंचर मैंने हाथी, चीटी मैंने चीटी, कुंचर मैंने हाथी, चीटी ते कुंचर असूला, सब पर कृपा दृष्टि कर। संतन दुख पाए ते दुखी, सुख पाए साधु के सुखी, एक की पीर पछाना, कट कट के पट पट की जाना। जब उत्कर्ष करा करता रा, पर जाता रे तब दे अपारा, जब अपरख करत हूँ कब हूँ, तुम मैं मिलत दे तर सब। जेते बदन श्रेष्ठ सब थारे, आप अपनी बूझ विचारे, तुम सब ही ते रहत निरालम, जानत भेद भेद हर आलम। निरंकार निर्विकार निर्लंब, आद नील नाद स्कंभ, ताका मूल उचारत भेदा, जाको पैर न पावत भेदा। ताको कृपा हनन मारत, महामूल कछ भेद न जानत, महादेव को कैसा शिव निरंकार का चीनत न पेहु। आप अपनी बुद्ध है जीती, बरनत किन किन तू है चेती, तुमरा लखाना जाए पसारा, कैद सजा प्रथम संसारा। एके रूप अनूप स्वरूपा, रंग पे और कई फूपा, अंड चेहरे से तजकीनी, और कुछ खान बहार राज्य दीनी। कहो भूल राजा है बैठा, कहो सिमट गयो शंकर कैठा,
सगरी सृष्टि दिखाया चंबाओ, आग जुगाद स्वरूप स्वयं भाओ। अब रक्षा मेरी तुम करो, सिख वार सिख संग हरो, दुष्ट ते उठवा तुत पाता, सकल मलेच करो रण काता। ये अस्तु तप सरनी परा, तिनके दुष्ट दुख हमरा। पुरख जवन पग परा तिहारे, तिनके तुम संकट सब टारे। जो कल को पार से आए है, ताके काल निकट ने आए है, रक्षा होए कहे सब काला, दुष्ट रिष्ट रहे तत्काला। कृपा दृष्टन जाय निहरियो, ताके ताप तनक मोह हरियो। रित सिद्ध कर्मो सब होई, दुछा छुड़ा सके न कोई। एक बार जिन तुम्हें सुवारा, काल पास देता यू बारा, चिन्नर नाम तिहारो कहा, दारे दुष्ट दोख ते रहा। कड़क गीत में शरण तिहारी, आप हाथे लियो भाई। सरब ठोर मोह सहाई, दुष्टों के लियो बचाई। वाहेगुरु, वाहेगुरु। खालसा वाहेगुरु जी की फतेह जी। मैं जा रही हूँ। ओके, थैंक यू जी। थैंक यू डल जी। सतनाम श्री वाहेगुरु। तो सतनाम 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 जी। वाहे गुरु वाहे गुरु वाहे गुरु जी। जपो सतनाम सतनाम।